ਸੋ ਭਗਦਾ ਮਸਲਾ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਆਰ ਐਸ ਐਸ ਮੁਖੀ ਮੋਹਨ ਭਾਗਵਤ ਦੇ ਇੱਕ ਬਿਆਨ ਦੀ, ਜਿਸ ਵਿੱਚ ਉਹਨਾਂ ਨੇ ਇਹ ਕਿਹਾ ਕਿ ਭਾਰਤ 'ਚ ਰਹਿਣ ਵਾਲੇ 130 ਕਰੋੜ ਲੋਕ ਹਿੰਦੂ ਨੇ। ਸੋ ਵੱਡੀ ਖਬਰ ਇਸ ਵੇਲੇ ਦੀ, ਆਰ ਐਸ ਐਸ ਮੁਖੀ ਮੋਹਨ ਭਾਗਵਤ ਨੇ ਇੱਕ ਵਿਵਾਦਿਤ ਬਿਆਨ ਹੈਦਰਾਬਾਦ ਦੇ ਵਿੱਚ ਦਿੱਤਾ। ਉਹ ਕਹਿ ਰਹੇ ਨੇ ਕਿ ਭਾਰਤ 'ਚ ਰਹਿਣ ਵਾਲੇ 130 ਕਰੋੜ ਲੋਕ ਹਿੰਦੂ ਨੇ, ਹਿੰਦੁਸਤਾਨ 'ਚ ਸਿਰਫ ਹਿੰਦੂਆਂ ਨੂੰ ਥਾਂ। ਮੋਹਨ ਭਾਗਵਤ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਕਿ ਪਹਿਲਾਂ ਵੀ ਇਸੇ ਤਰ੍ਹਾਂ ਦੇ ਬਿਆਨ ਦੇ ਚੁੱਕੇ ਨੇ ਮੋਹਨ ਭਾਗਵਤ। ਵੱਡੀ ਖਬਰ ਇਸ ਵੇਲੇ ਦੀ, ਮੋਹਨ ਭਾਗਵਤ ਦਾ ਇੱਕ ਬਿਆਨ ਸਾਹਮਣੇ ਆਇਆ ਜਿਸ ਵਿੱਚ ਉਹ ਕਹਿ ਰਹੇ ਨੇ ਕਿ ਹਿੰਦੁਸਤਾਨ 'ਚ ਰਹਿਣ ਵਾਲੇ 130 ਕਰੋੜ ਲੋਕ ਹਿੰਦੂ ਨੇ, ਹਿੰਦੁਸਤਾਨ ਦੇ ਵਿੱਚ ਸਿਰਫ ਹਿੰਦੂਆਂ ਲਈ ਥਾਂ ਹੈ। ਹਾਲਾਂਕਿ ਇਸ ਤਰ੍ਹਾਂ ਦੇ ਬਿਆਨ ਉਹ ਪਹਿਲਾਂ ਵੀ ਦੇ ਚੁੱਕੇ ਨੇ, ਬਿਆਨ ਤੁਹਾਨੂੰ ਸੁਣਵਾ ਦਿੰਦੇ ਹਾਂ। क्योंकि संघ जब हिंदू कहता है तो उसको पीछे तीन बातें हैं। जो भारत को अपनी मातृभूमि मानता है, भारत के जन जल जंगल जमीन जानवर सहित भूमि पर प्रेम करता है, उसकी भक्ति करता है, इस भारत के सर्वसमावेशक सर्व स्वीकार करने वाली उदार मानवता संस्कृति को जो अपने जीवन में उतारने का प्रयास करता है, और भारत की यह नीति पूर्वक संस्कारों को, अनुशासन को मानने वाली, मनुष्य जीवन में मंगल सृजन करने वाली, संपूर्ण सृष्टि को मित्र भाव से कल्याण की ओर अग्रसर करने वाली यह जो श्रेष्ठ संस्कृति है, देश काल परिस्थिति अनुरूप आचरण का जो अपने जीवन में आचरण करके पुरस्कार करता है, ऐसा कोई भी हो, किसी भी भाषा का बोलने वाला हो, किसी भी प्रांत का रहने वाला हो, किसी भी उपासना पद्धति में पूजा करने वाला हो या किसी की पूजा न करने वाला हो, वह भारत माता का पुत्र हिंदू है। और इस अर्थ में हमारा 130 करोड़ लोगों का पूरा समाज संघ के लिए हिंदू समाज है। संघ तो सबको अपना मानता है, संघ सबका भला चाहता है, संघ सबको एक सूत्र में पिरोना चाहता है, उन्नत बनाना चाहता है, लक्षित करती है। मैं हिंदू कहता हूं तब किसी को छोड़ता नहीं, क्योंकि संघ जब हिंदू कहता है तो उसको पीछे तीन बातें हैं। जो भारत को अपनी मातृभूमि मानता है, भारत के जन जल जंगल जमीन जानवर सहित भूमि पर प्रेम करता है, उसकी भक्ति करता है, इस भारत के सर्वसमावेशक सर्व स्वीकार करने वाली उदार मानवता संस्कृति को जो अपने जीवन में उतारने का प्रयास करता है, और भारत की यह नीति पूर्वक संस्कारों को, अनुशासन को मानने वाली, मनुष्य जीवन में मंगल सृजन करने वाली, संपूर्ण सृष्टि को मित्र भाव से कल्याण की ओर अग्रसर करने वाली यह जो श्रेष्ठ संस्कृति है, देश काल परिस्थिति अनुरूप आचरण का जो अपने जीवन में आचरण करके पुरस्कार करता है, ऐसा कोई भी हो, किसी भी भाषा का बोलने वाला हो, किसी भी प्रांत का रहने वाला हो, किसी भी उपासना पद्धति में पूजा करने वाला हो या किसी की पूजा न करने वाला हो, वह भारत माता का पुत्र हिंदू है। और इस अर्थ में हमारा 130 करोड़ लोगों का पूरा समाज संघ के लिए हिंदू समाज है। संघ तो सबको अपना मानता है, संघ सबका भला चाहता है, संघ सबको एक सूत्र में पिरोना चाहता है, उन्नत। सो मोहन भागवत का बयान कि संघ सारियां नूं अपना मानता है, 130 करोड़ लोग जिहड़े जिहड़ी मर्जी भाषा बोलते होण, जिथों दे रहण वाले होण, ओ हिंदू उन्हां नूं मानदा संघ। जो मोहन भागवत ने एक वड्डा बयान दिता, कुछ सवाल ने, क्योंकि अज की चर्चा करनी लाजमी ऐसे भी करके भी है कि एक पासे जिहड़ा नागरिकता कानून आया उसका विरोध होना शुरू होया, उस तो बाद यह बयान किस तरह का बयान, ऐसे की मायने लाए जा, कुछ सवाल ने। एक बार उन्होंने सवालों पर नज़र पाने कि मुल्क का सियासी तौर पर भगवाकरण हो रहा है, जो इस तरीके का बयान
मोहन भागवत वालों दिता गया। सब तो वड्डा ते अहम सवाल है कि की जमहूरी मुल्क विच ए बयान वाजब है? भागवत दे बयान दे मायने आखिरकार की कुछ लाए जाण? क्यों 130 करोड़ लोगों नू आरएसएस हिंदू मानती है? मोहन भागवत आप कह रहे हैं कि 130 करोड़ जड़े हिंदुस्तान च रहिंदे ने, आरएसएस उन्होंने हिंदू मानता है। कि यह मनिया जाए कि मुल्क का सियासी तौर पर भगवाकरण हो रहा है? यह चर्चा या यह सवाल पहला भी कई बार उठे है तो एक बार फिर तो उठे है। एक बार फिर तो मैं बयान सुनवाना, चूंकि कुछ खास मेहमान जोड़े साढ़े नाल जुड़े ने वो हुणे जुड़े ने, तो एक बार वो बयान सुनवा के फिर चर्चा से चलांगे। मैं हिंदू कहता हूं तब किसी को छोड़ता नहीं, क्योंकि संघ जब हिंदू कहता है तो उसको पीछे तीन बातें हैं। जो भारत को अपनी मातृभूमि मानता है, भारत के जन जल जंगल जमीन जानवर सहित भूमि पर प्रेम करता है, उसकी भक्ति करता है, इस भारत के सर्वसमावेशक सर्व स्वीकार करने वाली उदार मानवता संस्कृति को जो अपने जीवन में उतारने का प्रयास करता है, और भारत की यह नीति पूर्वक संस्कारों को अनुशासन को मानने वाली, मनुष्य जीवन में मंगल सृजन करने वाली, संपूर्ण सृष्टि को मित्र भाव से कल्याण की ओर अग्रसर करने वाली यह जो श्रेष्ठ संस्कृति है, देश काल परिस्थिति अनुरूप आचरण का जो अपने जीवन में आचरण करके पुरस्कार करता है, ऐसा कोई भी हो, किसी भी भाषा का बोलने वाला हो, किसी भी प्रांत का रहने वाला हो, किसी भी उपासना पद्धति में पूजा करने वाला हो या किसी की पूजा न करने वाला हो, वह भारत माता का पुत्र हिंदू है। और इस अर्थ में हमारा 130 करोड़ लोगों का पूरा समाज संघ के लिए हिंदू समाज है। संघ तो सबको अपना मानता है, संघ सबका भला चाहता है, संघ सबको एक सूत्र में पिरोना चाहता है, उन्नत। करनैल सिंह पीर मोहम्मद साहब सिख आगू ने, सिख बुद्धिजीवी वो भी साढ़े नाल जुड़ चुके हैं, विजय भारद्वाज जी हिंदू आगू ने भी साढ़े नाल जुड़ चुके हैं, मोहम्मद सादिक साहब साढ़े नाल मुस्लिम आगू ने भी जुड़ चुके हैं। पीर मोहम्मद साहब, इस बयान को किवें वेख्या जाए? मोहन भागवत साहब कह रहे हैं कि 130 करोड़ लोग हिंदू ने, आर एस एस सारे हिंदू मानता है। देखो नवे नवे जदों बंदे आजाद होए होण ते उन्हां नूं फिर इंज लगता है कि असी सारा कुछ अपने हिसाब नाल चलाईए। जदों औरंगजेब सी उह अपने ढंग दे नाल हर एक नूं इह कहिंदा सी कि मुसलमान बन जाओ नहीं तो फिर सिर ला देंगा, तो ना तिलक रहन देना ना जंजू रहन देना। तो उस वेले गुरु तेग बहादुर साहब ने वड्डी शहादत दे के मानवता लई, किसे हिंदू धर्म लई नहीं, मैं समझदा पूरी मानवता दे लई उन्होंने शहादत दिती सी कि जुल्म करना पाप ते जुल्म सहना उस तो भी वड्डा पाप है। सो मैं कहना मोहन भागवत जी नूं वो सारा पढ़ना चाहिए इतिहास सिख कौम का, कि जिस दे विच गुरु साहिबान ने जो सानू आदर्श बख्शिया है, जेकर वो हिंदुस्तान की पूरी जिहड़ी 130 करोड़ की आबादी जिन्हों ये सबक इहो जिहा सिखा रहे ने, जेकर गुरु साहब का वो संदेश सुना देण ते अज जिहड़े दिन चल रहे ने सरहद दीआं नीआं दे विच छोटे छोटे साहबजादे 7 ते 9 साल की उम्र के, उन्होंने उस वक्त ईन नहीं मनी। तो भागवत जिहड़ी गल कह रहे ने ये वक्री गल है कि मुसलमाना ते आर एस एस का जिहड़ा आपस में एक राजसी चल रहा झगड़ा, वो एक अलग पहलू है कि इन्होंने की करना, किस तरीके दे नाल उन्हूं करना, क्योंकि दूजे पासे जिहड़े मुहम्मदन देश ने खास करके पाकिस्तान उत्थे भी इहो ही धर्म परिवर्तन दीआं गल्लां हो रहीआं ने, उत्थे 27% हिंदू सिख बोधी जैनी ते सारे हैगे सन, ते उह 3-4% रहि गए ने। ते हुण मोहन भागवत हरी ओहो ही उस स्पेक्ट्रम दे उत्ते काम करना चाह रहे ने, जो लग मतलब संकेत है। पर मैं समझना कि गुरु साहब का सिद्धांत जेकर इथों की संस्कृति समझ लवे तो ये जिहड़े रोल कचोले ते जिस तरीके दा कदी आ वखरे वखरे कानून बन रहे आ, इन्हां कानूनां दी कोई लोड़ ही नहीं पैगी। सादिक साहब बयान नूं किवें वेखिए? बयान नहीं हो देखे जी, जो सरदार जी ने गल कही है वैसे इनकी गल से मैं सहमत हूँ। जो भागवत जी ने कहा
मैं सेकुलर आदमी हूँ, मैं हिंदू धर्म की इज्जत करता हूँ, हर धर्म का इज्जत करता हूँ, क्यों हिंदुस्तान में रहता ये गुलदस्ता एक है, हमें सब धर्मों का इज्जत करना। हिंदू मानता, मैं हिंदू नहीं हूँ, मैं मुसलमान हूँ, हिंदुस्तान का रहने वाला हूँ, हिंदुस्तान का बाशिंदा हूँ, हिंदुस्तान जन्मभूमि से मैंने इसी से जन्म लिया। इनके जो कहता है फिर ये गुरुद्वारे नहीं होते, फिर ये चर्च नहीं होते, ये मस्जिदें नहीं होती, ये ईद नहीं मनाते, आप अपने जो गुरु तेग बहादुर के साथ जितने भी त्यौहार है, अगर हम हिंदू सारे होते तो फिर हम एक ही धर्म को मानते हैं। वक वक जन धर्म है तो उसे रब ने पैदा किए, नहीं आपने पैदा किए, नहीं मैंने किए, ये उसी का है। किसने क्या सिख किसको बनाया, हिंदू किसको बनाया, क्या उसने दिया, हमें इतनी हिस्ट्री में मालूमत है नहीं। सरदार जी ने कहा औरंगजेब तक तो है किताब है, उससे आगे क्या किताबें छपी है, क्या है हिस्ट्री, किसने पढ़ी है, क्या हिस्ट्रियाँ बहुत लंबी हैं, इन चीजों को नहीं नहीं जड़ी गल देखो सच्ची गल मैं समझा, मैं सहमत आपकी गल सहमत हो गया, मैं सहमत हो गया आपके आपके हल्के, मैं सहमत, मैंने कहा मैं आपके बयान से मैं सहमत हूँ। कहने का मकसद मेरा यही है, ये जो पहले जो ये बयान दे रहे, पहले जो इन चीज़ों का आके एक सूबा था जम्मू कश्मीर, 370 तोड़ दिया, एक विवाद ये हो गया। दूसरा ये आ गया राम मंदिर बाबरी मस्जिद, उसको हम स्वागत कर रहे हैं, क्यों, वो देश पर बहुत पिछड़ा मामला था, वो सुप्रीम कोर्ट ने जो किया ये बहुत अच्छा हुआ, इसमें मार काटने लोगों ने सब सुन। अब ये जो दो तीन मसले आ गया, बिल का आ गया, तीन तलाक क्या आ गया, मुसलमानों का डिबेट करना, पाकिस्तान में और इनमें क्या फर्क है, जिस तरह कट्टरपंथी पाकिस्तान में बैठे इस तरह यहां भी बैठने में पाकिस्तान में हमें में क्या फर्क आ गया। विजय जी ये मेरा विजय जी मैं थोड़ी देर पहला थोड़े थी चैनल थी देख रहा था मोहन भागवत जी का बयान, परम पूजनीय मोहन भागवत जी ने जो शब्द कहे है मेरे ख्याल च अगर कोई इंसान है बुद्धि वाला जिसके को दिमाग है भी मैं उन्हें किस तरीके ना सोचना है भी एदा मैं मतलब कि असली जो कुछ गल कह रहे है उदे विपरीत अगर सोच के चल के उन्हां दी बुराई करनी है उन्होंने गलत कहना मैं नहीं समझता भी ये कोई सियानपता वाली गल है। ठीक है, मोहन भागवत जी ने कहा हिंदुस्तान दे विच रहन वाला जड़ा बंदा उदी दुनिया दे विच पहचान जड़ी वह हिंदू दी है। हाँ। ए इवन आ तुहाडे अपने जड़े अपने सादिक जी बैठे है इन्हां नूं पता होएगा भी जिसले ये हज करन जांदे है उत्थे जड़े अरबी मुसलमान है इन्हां नूं हिंदू मुसलमान कहिंदे है, जड़े हिंदी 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 इन्हां नूं हिंदी कहिंदे है, अगर इन्हां नूं हिंदी वह कहिंदे है उन्हां दी वजह नाल तां इन्हां कोई प्रॉब्लम नहीं पै रही। अगर उन्होंने कहा भी उन्होंने मैं होर भी गल कहना जिहड़े बंदे कहिंदे है भी असी हिंदू नहीं है हिंदुस्तान की जिहड़ी पुरातन इत्थे दी जिहड़ी मूल जात चलती आ रही है जिहड़ा एक बंदा चलता आ रहा मूल जिहड़ा धर्म है उस बंदे दे अगर अंदर खून है उस मूल धर्म का तो वह कहेगा मैं हिंदू हाँ क्योंकि पता सीगा साढ़े हिंदुओं का यह देश सीगा हिंदू की आबादी सी पूरी दुनिया की जी आबादी मेन हिंदुओं की आबादी इतने सी और जिसे खून के कोई मिलावट आ गई या जिसका खून इतने का है ही नहीं वह पक्का कहेगा भी मैं हिंदू नहीं हाँ जी मैं हिंदू नहीं है। मैं इसकी एग्जाम्पल दे सकता मेरे ना इस गल के उत्ते जिहड़ा मर्जी बंदा इस शब्द उत्ते डिबेट कर ले मैं उन्हें दस सकदा भी इहदा अर्थ की है इहदा मतलब की है इहनूं देखो पीर मुहम्मद जी गल करदे सीगे शहीदियां दी साडे गुरु सीगे असीं उन्हां नूं उस संस्कारां दे उन्हां दे हिसाब दे नाल चलदे पए हां जिस वजह दे नाल ओह लड़े जिस इस्लाम दे नाल ओह लड़े लड़ लड़ के सारे बच्चे शहीद हो गए उन्हां दे असीं उन्हां दे पद किन ते चलदे पए इस्लाम नहीं आपां ओह इस्लाम ना इस्लाम ना ना इस्लाम मैं की मलेरकोटले दे नवाब ने भी ओही कीता सी तुसीं एवें नहीं कह सकदे मलेरकोटले दा नवाब झूठ बोलदा ਉਹ ਭੜਕਾਉਂਦਾ ਪਿਆ ਮੈਂ ਗੱਲ ਕਰ ਰਿਹਾ ਡੇਲੀ ਪੋਸਟ ਵਾਲੇ ਨੇ ਉਹਦੀ ਇੱਕ ਵੀਡੀਓ ਪਾਈ ਹੈ ਮੈਂ ਕਹਿੰਦਾ ਮੇਰੀ ਵੀਡੀਓ ਬਣਾ ਕੇ ਭੇਜੋ ਮੈਂ ਇਤਿਹਾਸ ਦੱਸਦਾ ਵੀ ਹਾਂ ਵੀ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੇ ਨਾਲ ਕਿਸ ਤਰ੍ਹਾਂ ਕਿਹੜੇ ਕੀ ਕੀਤਾ ਕੌਣ ਸ਼ਾਮਲ ਸੀਗੇ ਮਲੇਰਕੋਟਲੇ ਦਾ ਨਵਾਬ ਅਗਰ ਕਰ ਸਕਦਾ ਤਾਂ ਰੋਕ ਨਹੀਂ ਸਕਦਾ ਸੀ ਬਚਾ ਨਹੀਂ ਸਕਦਾ ਸੀਗਾ ਸਿਰਫ ਆਹ ਹੀ ਭਰਨੀਆਂ ਸੀਗੀਆਂ ਗਲਤ ਕੰਮ ਹੈ ਮੈਂ ਕਹਿੰਦਾ ਝੂਠ ਇਤਿਹਾਸ ਹੈ ਸਿਰਫ ਇਹਨਾਂ ਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮਲੇਰਕੋਟਲੇ ਨੂੰ ਜੋੜ ਲਿੱਤਾ ਜਿਹੜੀਆਂ ਸ਼ਹਾਦਤਾਂ ਜਿਹੜਾ ਦਾ ਸੰਸਕਾਰ ਜਿਹੜਾ ਹਿੰਦੂ ਨੇ ਕੀਤਾ ਸੀਗਾ ਟੋਡਰ ਮੱਲ ਨੇ ਉੱਥੇ ਦੇ ਨੇ ਕਿਹੜਾ ਬੰਦਾ ਬਾਹਰ ਨਿਕਲਿਆ ਸੀਗਾ ਉਸ ਟਾਈਮ ਦੇ ਉੱਤੇ ਇਹ ਇਤਿਹਾਸ ਸਾਨੂੰ ਨਾ ਦੱਸਿਆ ਜਾਏ ਹਿੰਦੁਸਤਾਨ ਜਿਹੜੀ ਖਾਸ ਕਰ ਸਨਾਤਨ ਧਰਮ ਦੇ ਬੰਦਿਆਂ ਨੂੰ ਨਾ ਦੱਸਿਆ ਜਾਏ ਅਸੀਂ ਸਭ ਦਾ ਸਤਿਕਾਰ ਕਰਦੇ ਹਾਂ
ਸਾਡਾ ਸਤਿਕਾਰ ਤੁਸੀਂ ਕਹਿੰਦਾ ਸਾਡਾ ਵਸੂਦੇਵ ਕੁਟੁੰਬਕਮ ਪੂਰੇ ਵਰਲਡ ਦੇ ਜਿਹੜੇ ਬੰਦੇ ਜਿੱਥੇ ਜਿੱਥੇ ਰਹਿਣ ਵਾਲੇ ਵਿਜੇ ਜੀ ਵਿਜੇ ਜੀ ਜਿਹੜੀ ਜਿਹੜੀ ਗੱਲ ਤੁਸੀਂ ਕਹੀ ਨਾ ਕਿ ਜਿਹੜੇ ਬੰਦੇ 'ਚ ਖੂਨ ਹੈ ਪਿਓਰ ਉਹ ਹਿੰਦੂ ਹੈ ਬਿਲਕੁਲ ਮੈਂ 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 ਉਸ ਚੀਜ਼ 'ਤੇ ਮੈਨੂੰ ਪਤਾ ਪੀਰ ਮੁਹੰਮਦ ਸਾਹਿਬ ਕੁਛ ਕਹਿਣਾ ਚਾਹ ਰਹੇ ਬਿਲਕੁਲ ਦੇਖੋ ਮੇਰੀ ਗੱਲ ਸੁਣੋ ਸਭ ਤੋਂ ਮੇਨ ਗੱਲ ਇਹ ਆ ਕਿ ਜੋ ਮੈਨੂੰ ਇਹ ਲੱਗਦਾ ਕਿ ਭਾਰਦਵਾਜ ਜੀ ਜਦੋਂ ਇਹਨੂੰ ਐਕਸਪਲੇਨ ਕਰਦੇ ਆ ਤਾਂ ਇਹਨਾਂ ਦੇ ਵਿੱਚ ਉਹ ਹੀ ਰੂਹ ਆ ਜਾਂਦੀ ਹੈ ਉਹਨਾਂ ਲੋਕਾਂ ਦੀ ਜਿਹੜੇ ਜਬਰੀ ਧਰਮ ਤਬਦੀਲ ਕਰਕੇ ਤੇ ਕਹਿੰਦੇ ਸੀ ਕਿ ਧਰਮ ਰਕਸ਼ਕ ਇੱਕ ਮਿੰਟ ਗੱਲ ਸੁਣੋ ਧਰਮ ਰਕਸ਼ਕ ਇੱਕ ਮਿੰਟ ਮੈਂ ਗੱਲ ਤਾਂ ਸੁਣੋ ਮੈਂ ਤੁਹਾਡੀ ਗੱਲ 'ਚ ਬੋਲਿਆ ਨਹੀਂ ਜਿਹੜੇ ਕਹਿੰਦੇ ਸੀ ਸਵਾ ਮਨ ਜੰਜੂ ਲਾ ਕੇ ਫਿਰ ਰੋਟੀ ਖਾਣੀ ਰੋਟੀ ਖਾਣੀ ਇਹ ਅੱਜ ਉਹਨਾਂ ਗੱਲਾਂ ਦੇ ਉੱਤੇ ਉੱਤਰ ਆਏ ਨੇ ਇਹ ਦੇਖੋ ਕਿੰਨੀ ਗੱਲ ਕਿ ਜਿਹੜਾ ਇਸ ਗੱਲ ਨੂੰ ਮੰਨਦਾ ਨਹੀਂ ਉਹ ਉਹਦਾ ਖੂਨ ਹੀ ਅਸਲੀ ਧਾਰਮਿਕ ਬੰਦੇ ਆ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੇ ਆ ਨਾ ਉਹਨਾਂ ਦੇ ਆਦਰਸ਼ ਚੱਲਦੇ ਆ ਗੁਰੂ ਤੇਗ ਬਹਾਦਰ ਦੇ ਚੱਲਦੇ ਆ ਉਹ ਬੰਦਾ ਇਹੋ ਜਿਹੀ ਗੱਲ ਕਦੀ ਨੀ ਕਹੇਗਾ ਦੇਖੋ ਸੱਚਾ ਹਿੰਦੂ ਵੀ ਕਦੀ ਇਹ ਨੀ ਗੱਲ ਕਹਿੰਦਾ ਬਿਲਕੁਲ ਕਹੇਗਾ ਅੱਜ ਜਿਹੜੀ ਤੁਹਾਡੇ ਅੰਦਰ ਵੋਟ ਬੈਂਕ ਦੀ ਗੰਦੀ ਰਾਜਨੀਤੀ ਚੱਲ ਰਹੀ ਹੈ ਨਾ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਉਹ ਸਿੰਧੀ ਭਾਈਚਾਰਾ ਉਹ ਵੀ ਹਿੰਦੂ ਧਰਮ ਦਾ ਹਿੱਸਾ ਕਿੰਨੀ ਵੱਡੀ ਸੇਵਾ ਕਰਦੇ ਆ ਕਦੀ ਉਹਨਾਂ ਨੇ ਗੱਲ ਕੀਤੀ ਤੁਹਾਨੂੰ ਪ੍ਰੋਬਲਮ ਕੀ ਹੈ ਤੁਸੀਂ ਇੱਕ ਪਾਸੇ ਤਾਂ ਕਹਿੰਦੇ ਹੋ ਕਿ ਸਾਡੇ ਵਿੱਚੋਂ ਜੀ ਇੱਕ ਬੱਚਾ ਜਿਹੜਾ ਉਹ ਸਿੱਖ ਬਣਦਾ ਸੀ ਇਹਦਾ ਮਤਲਬ ਤੇ ਬਾਕੀ ਤੁਸੀਂ ਕਿਉਂ ਨਹੀਂ ਬਣਦੇ ਬਾਕੀ ਤੁਹਾਨੂੰ ਕੀ ਪ੍ਰੋਬਲਮ ਬਾਕੀ ਬੰਦ ਨਹੀਂ ਬਾਕੀ ਸਪੋਰਟ ਕਰਦੇ ਆ ਮਾਰ ਆਉਂਦੇ ਖੜੇ ਅਸੀਂ ਮਰਨ ਵਾਸਤੇ ਹੀ ਆ ਅਸੀਂ ਨਾਲ ਖੜੇ ਆ ਸਿਰਫ ਤੁਹਾਡੀ ਰੱਖਿਆ ਵਾਸਤੇ ਹੀ ਅਸੀਂ ਸਿਰ ਬਣੇ ਕੋਈ ਹਾਇਰ ਕੀਤੇ ਹੋਏ ਨਹੀਂ ਮਤਲਬ ਨਹੀਂ ਤੁਸੀਂ ਆਪਣੀ ਰੱਖਿਆ ਆਪ ਕਰਦੇ ਹੋ ਮਤਲਬ ਨਹੀਂ ਇੱਕ ਬੰਦਾ ਜੀ ਨਾ ਗਲਤ ਗੱਲ ਆ ਇੱਕ ਬੰਦਾ ਹਿੰਦੂ ਧਰਮ ਦੇ ਵਿੱਚੋਂ ਇੱਕ ਪਰਿਵਾਰ ਦੇ ਵਿੱਚੋਂ ਉਹ ਸਿੱਖ ਬਣੇਗਾ ਤੇ ਬਾਕੀਆਂ ਨੂੰ ਕੀ ਪ੍ਰੋਬਲਮ ਹੈ ਜੀ ਬਾਕੀ ਸਪੋਰਟ ਕਰਦੇ ਆ ਤੁਸੀਂ ਦੇਖੋ ਨਾਲ ਨਾਲ ਜਾਂਦੇ ਗੁਰਦੁਆਰੇ ਜਾਂਦੇ ਨਾਲ ਨਾਲ ਨੇ ਗੁਰੂ ਨਾਨਕ ਪਾਤਸ਼ਾਹ ਨੇ ਭਾਰਦਵਾਜ ਸਾਹਿਬ ਇਹਨਾਂ ਚੀਜ਼ਾਂ ਦਾ ਖੰਡਨ ਕੀਤਾ ਉਹਨਾਂ ਨੇ ਗੱਲ ਕਹੀ ਏ ਕਿ ਮਾਨਵਤਾ ਨੂੰ ਪਿਆਰ ਕਰੋ ਹਰ ਧਰਮ ਜਿਹੜਾ ਸੱਚਾ ਸੁੱਚਾ ਉਹਦਾ ਸਤਿਕਾਰ ਕਰੋ ਆਪਣੇ ਹਰ ਧਰਮ ਦਾ ਸਤਿਕਾਰ ਹੋ ਅਜੇ ਕੱਲ ਕ੍ਰਿਸਮਸ ਕੱਲ ਕ੍ਰਿਸਮਸ ਕੱਲ ਕ੍ਰਿਸਮਸ ਦਾ ਦਿਨ ਸੀ ਕਿ ਸਿੱਖ ਭਾਈਚਾਰੇ ਨੇ ਭਾਵੇਂ ਅਸੀਂ ਸ਼ਹਾਦਤਾਂ ਦੇ ਦਿਨ ਮਨਾ ਰਹੇ ਹਾਂ ਛੋਟੇ ਸਾਹਿਬਜ਼ਾਦਿਆਂ ਦੇ ਵੱਡੇ ਸਾਹਿਬਜ਼ਾਦਿਆਂ ਦੇ ਪਰ ਜਿਹੜੇ ਸਾਡੇ ਕ੍ਰਿਸਮਸ ਈਸਾਈ ਭਾਈਚਾਰੇ ਦੇ ਲੋਕ ਨੇ ਜੇ ਉਹਨਾਂ ਨੇ ਸਾਨੂੰ ਕੋਈ ਮੁਬਾਰਕਬਾਦ ਭੇਜੀਏ ਤੇ ਅਸੀਂ ਵੀ ਬਦਲੇ ਦੇ ਵਿੱਚ ਉਹਨਾਂ ਨੂੰ ਗੱਲ ਕਹੀਏ ਲੇਕਿਨ ਜਿੱਥੇ ਅੱਜ ਤੁਸੀਂ ਖੜ ਰਹੇ ਹੋ ਇਸ ਦੇਸ਼ ਦੇ ਵਿੱਚ ਜਦੋਂ ਤੁਹਾਨੂੰ ਬਹੁਮਤ ਮਿਲਿਆ ਹੋਇਆ ਕਿਹੋ ਜਿਹਾ ਬਹੁਮਤ ਚਾਹੁੰਦੇ ਹੋ ਕੀ ਚਾਹੁੰਦੇ ਹੋ ਤੁਸੀਂ ਜਦੋਂ ਤੁਹਾਡਾ ਰਾਜ ਬਹੁਮਤ ਰਿਹਾ ਹੀ ਹੈ ਹਮੇਸ਼ਾ ਹਿੰਦੂ ਬਹੁਮਤ ਹੀ ਰਿਹਾ ਤੇ ਤੁਸੀਂ ਫਿਰ ਸਾਰੇ ਜੇ ਭੂਟਾਨ ਏ ਨੇਪਾਲ ਏ ਉਹ ਜਿਹੜੇ ਦੂਸਰੇ ਦੇਸ਼ ਨੇ ਉਹਨਾਂ ਨੂੰ ਨਾਲ ਲਾ ਕੇ ਸਾਰਿਆਂ ਨੂੰ ਇਕੱਠਾ ਕਰ ਲਓ ਸਾਰਿਆਂ ਨੂੰ ਕਰ ਲਓ ਇਕੱਠਾ ਏਸ਼ੀਆ ਦੇ ਵਿੱਚ ਅਸੀਂ ਲੜਨ ਵਾਸਤੇ ਨਹੀਂ ਕਰਦੇ ਪਏ ਠੀਕ ਠੀਕ ਲੜਾਈ ਨਹੀਂ ਹੈ ਲੜਨਾ ਉਹ ਨਹੀਂ ਹੈ ਦੇਖੋ ਮੈਂ ਇਹ ਗੱਲ ਕਹਾਂਗਾ ਕਿ ਇਸ ਦੇਸ਼ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਨੇ ਔਰ 10 ਗੁਰੂ ਸਾਹਿਬਾਨ ਨੇ ਜੋ ਸਾਨੂੰ ਸੰਦੇਸ਼ ਦਿੱਤਾ ਔਰ ਜਿੰਨੇ ਸਾਡੇ ਭਗਤ ਹੋਏ ਨੇ ਜਿੰਨੇ ਸਾਡੇ ਦੇਵੀ ਦੇਵਤੇ ਹੋਏ ਨੇ ਸਾਰੇ ਸਤਿਕਾਰਯੋਗ ਨੇ ਉਹਨਾਂ ਦਾ ਆਪਣਾ ਆਪਣਾ ਸਤਿਕਾਰ ਹੈ ਲੇਕਿਨ ਦੇਖੋ ਜਿੱਥੇ ਸਿੱਖ ਧਰਮ ਦੀ ਗੱਲ ਹੈ ਸਿੱਖ ਧਰਮ ਇੱਕ ਵੱਖਰੀ ਕੌਮ ਹੈ ਔਰ ਉਹਦੀ ਵੱਖਰੀ ਪਹਿਚਾਣ ਹੈ ਉਹਦੀ ਵੱਖਰਾ ਸੱਭਿਆਚਾਰ ਹੈ ਸਾਡੀ ਹਰ ਰੋਹ ਰੀਤੀ ਜਿਹੜੀ ਉਹ ਵੱਖਰੀ ਹੈ ਔਰ ਉਸ ਨੂੰ ਰਲਗੱਡ ਕਰਨ ਵਾਸਤੇ ਜੇ ਕੋਈ ਸਾਡੇ ਉੱਤੇ ਠੋਸਦਾ ਸਿੱਧੀ ਈਨ ਮਨਾਉਣ ਵਾਲੀ ਗੱਲ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਗੱਲ ਕਹੀ ਸੀਗੀ ਗੁਰੂ ਗੋਬਿੰਦ ਸਿੰਘ ਦੇ ਸ਼ਬਦ ਹੈ ਇਹ ਜਿਹੜੀ ਇਹਨੇ ਗੱਲ ਕੀਤੀ ਮਕਾਲਮ ਤੇ ਹਿਸਟਰੀ ਦੀ ਗੱਲ ਕਰਦੇ ਆ ਕੀ ਕਿਹਾ ਸੀ ਗੁਰੂ ਗੋਬਿੰਦ ਸਿੰਘ ਨੇ ਕਿਹਾ ਸਕਲ ਜਗਤ ਮੇਂ ਖਾਲਸਾ ਪੰਥ ਗਾਜੇ ਜਗੇ ਧਰਮ ਹਿੰਦੂ ਤੁਰਕ ਵਡਵਾਜੇ ਖਾਲਸਾ ਪੰਥ ਧਰਮ ਹਿੰਦੂ ਹੈ ਇਹ ਅਸੀਂ ਗੁਰੂ ਗੋਬਿੰਦ ਸਾਹਿਬ ਨਾਲ ਚੱਲਦੇ ਹਾਂ ਅਸੀਂ ਤੁਹਾਡੇ ਹਿਸਾਬ ਨਾਲ ਜਿਹੜੀ ਤੁਸੀਂ ਮਕਾਲਮ ਦੀ ਹਿਸਟਰੀ ਗੁਰੂ ਸਾਹਿਬ ਨੇ ਹਿੰਦੂ ਨਹੀਂ ਹੈ ਗੁਰੂ ਸਾਹਿਬ ਨੇ ਆਪਾਂ ਨੂੰ ਸਿੱਖੀ ਸਰੂਪ ਬਖਸ਼ਿਆ ਬਿਲਕੁਲ ਬਖਸ਼ਿਆ ਤੁਹਾਨੂੰ ਬਿਲਕੁਲ ਬਖਸ਼ਿਆ ਪ੍ਰਵਾਨ ਕਰੋ ਕਿਉਂ ਆਪਾਂ ਵਾਰ ਵਾਰ ਆਪਾਂ ਪ੍ਰਵਾਨ ਤਾਂ ਨਾਈਆਂ ਦੇ ਕੋਲ ਜਾਂਦੇ ਆ ਕਿਉਂ ਆਪਾਂ ਵਾਰ ਵਾਰ ਉੱਥੇ ਜਾਂਦੇ ਆ ਆਪਾਂ ਨੂੰ ਗੁਰੂ ਦੇ ਸਿੱਖ ਬਣਨਾ ਚਾਹੀਦਾ ਤੇ ਗੁਰੂ ਦੇ ਸਿੱਖ ਸਾਰੇ ਸਿੱਖ ਆ ਸੀ ਤੇ ਆਪਣੇ ਆਪ ਹੀ ਕਲੀਅਰ ਹੋ ਜਾਏਗਾ ਨਹੀਂ ਸਾਰੇ ਸਿੱਖ ਨੇ ਸਾਰੇ ਹਿੰਦੂ ਨੇ ਸਾਰੇ ਸਿੱਖ ਵਿਜੇ ਜੀ ਸਾਰੇ ਸਿੱਖ ਨੇ ਜਾਂ ਸਾਰੇ ਹਿੰਦੂ ਨੇ ਸਾਰੇ ਅਸੀਂ ਸਾਰੇ ਹਿੰਦੂ ਜਿਹੜੇ ਆ ਸਾਰੇ ਅਸੀਂ ਸਿੱਖ ਹਾਂ ਸਾਰੇ ਜਿਹੜੇ ਸਿੱਖ ਆ ਸਾਰੇ ਹਿੰਦੂ ਆ ਮਾਂ ਦੇ ਪੇਟ ਵਿੱਚੋਂ ਜੰਮਦਾ ਬੱਚਾ ਜਿਹੜਾ ਉਹ ਸਿੱਖ ਹੈ ਉਹਨੂੰ ਬਾਅਦ ਵਿੱਚ ਜਿੱਧਰ ਬਸ ਠੀਕ ਹੈ ਅਸੀਂ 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 ਸਿੱਖ ਵੀ ਹਾਂ ਸਾਦਿਕ ਸਾਹਿਬ ਮੇਰਾ ਇਹ ਓਕੇ ਕਹਿੰਨੇ ਆ
محمد صاحب جب یہاں پہنچے تھے, حضرت محمد صاحب جو پہنچے تھے یہاں, پیچھے جنگ شروع ہو گئی, وہ دلی تک آئے تھے. دلی میں اس نے غریب نواز جو اجمیر شریف میں بیٹھا تھا ان کی ڈیوٹی لائی, کہتا آپ جاؤ جی ہندوستان کے اندر, وہاں لوگوں کے ساتھ جاستی ہو رہی ہے, ہمارے یہاں کہتے ہیں دسترخوان, دسترخوان لٹیرے کہہ رہے ہیں, لٹیرے یہ نہیں ہے لٹیرے, بابر ہمایوں یہ خاندانی منگولین ڈاکو تھے, منگولین ڈاکو لے رہا ہوں میں, بابر کا نام نہیں لے رہا. چل اب گل رکھ دو وجے جی, گل رکھ دو. میں ایک اس طرح نے پیر پیغمبر کو اس طرح وہ ہے گا جو اجمیر شریف میں ہے غریب نواز داس, وہ ڈاکو ان کا بھی اتہاس ہے. پہلے سنو, انہوں نے کہا تھا ایک دسترخوان پر بیٹھو کھانا کھاؤ, انہوں نے اپنے آپ ہی ایمان لے آیا, اس نے بھی لے آنا ہوتا. ہندو دھرم جو مندر میں جانے دیتے تھے کسی جانے دیتے, ہم ایک پلیٹ فارم کے اوپر آج بھی بیٹھ کے جب ہم روزہ اختیار کرتے, چاہے سکھ آ جائے کوئی بھی آ جائے, ہم ایک دسترخوان پر کھاتے. سب مانو ذات ہے, سب انسانیت ہے. آپ تو مندر میں بھی کسی کو جانا نہیں دیتے, کتنے جھگڑے مسلمان جانے دیتا, کہتا اس چیز شکروار کو لے کے آؤ, میری بات سنو, میں لے کے جاتا ہوں. صادق جی یہ تہاڈے ادھر بھی یہی حال ہے, جڑے تہاڈے مسجد دے وچ بھی ادھر بھی ہے, اوتھے میں میں کٹرپنتھی کہا پاکستان دے وچ پہلے ہی کہا میں بھی کٹرپنتھی بیٹھے ہوں, نو جان دیتا جاندا اے کیول گرو دا خالصا ہے, اوتھے ہر گردوارا صاحب دے وچ ہر کوئی جا سکدا ہے, کسے کوئی کٹرپنتھی بالکل بالکل ٹھیک ہے, مندرا بھی نہیں دیتا. سردار صاحب دیکھو جی, کٹرپنتھی میں نے پہلے یہ کہا پاکستان کے اندر بھی کٹرپنتھی ہے, بنگلہ دیش کے اندر اگر وہاں سے ہوتے بالکل کٹرپنتھی ہے. ہم کہ ہم تو گڈم اس کو کرتے جو انہوں نے اتھے مناوٹی نال کیا, ہم گڈم کر رہے اس کو. اگر ہمارا بھارت بھی اسی طرح بن گیا تھا پھر ان میں کیا فرق ہے؟ جیڑا اس وقت ظلم ہویا ہے نا مغلاں دے ویلے, وہ اتنا بھیانک ظلم سی, اس ظلم نے بھی مات پا دیتی. لیکن میں تا بڑی ہاردک اپیل کردا آر ایس ایس دی سمچی لیڈرشپ نو اور بی جے پی دی لیڈرشپ نو اور ہر اس سچے ہندو نو کہ تسی بھائی اس گل دے وچ فرق سمجھو کہ اج دیش دے اندر کی لوڑ ہے, ساڈے یوتھ نو کی لوڑ ہے, امپلائمنٹ دی, جاب دی لوڑ ہے, اور بے روزگاری نے نس ساریاں دیاں کسیاں پئیاں نے. ساڈے بچے چاہے ہندو دا بچہ ہوئے, چاہے سکھ دا ہوئے, چاہے عیسائی دا ہوئے, چاہے مسلمان دا ہوئے, جڑا بھی پنجاب دا بچہ ہے, اسی پنجاب دی گل کریے جتھے بیٹھے ہاں, جے سرزمین تے بیٹھے ہاں, ایتھے اج کی حالت ہے؟ او حالات نو ٹھیک کرن دی لوڑ ہے. سب تو پہلا اج انی غربت ہے, اسی او غربت نو سمجھن دی جگہ ہندو سکھ مسلمان عیسائی آپس وچ لڑائی جھگڑے جڑے ہیں انہاں نو گھٹاون دی لوڑ ہے. اج سرحد دیاں نیاں پکار پکار کے گل کہہ رہی ہیں کہ ظلم کرنا پاپ ہے تے ظلم سہنا اس نوں بڑا پاپ ہے. اج اس بیان تے چرچا کرنا ہوئی اس ویلے جدو فتح گڑھ صاحب دے وچ شہید جوڑ بیل دی ارمتا اکھنڈ پاٹ صاحب دے نال ہوئی, اور اتھے بھی صبر شہادت, صبر شہادت اج تسی دیکھو ہر دن دی. او بھائی ہرپال سنگھ جی نے ساڈے ہیڈ گرنتھی نے فتح گڑھ صاحب شہیدی جوڑ میل دے پربندک نے, اور انہاں نے ہر اس جگہ دے اتے جتھے گرو صاحب جی دا پروار وچھوڑا ہویا, اور اتھو ایک لڑی شروع آ رہی ہے. وہ لڑی سنن والی بھاردواج جی, میں تانوں وی بینتی کراں گا اپنے پروار دے نال بیٹھ کے سنو گے اکھاں دے وچ, کل جو لڑی چھڈے بوس تو چل رہی سی, اور ساڈے اندر وہ جڑی سہن شیلتا اپنے آپ آوے گی کہ اسی کدھر نوں جا رہے ہاں. اس بیان دے سیاسی معنی دی گل کر رہے ہیں, کیونکہ گل مسئلہ سیاسی دا ہے. اپاں دوجے پاسے چلے ضرور گئے. وجے جی, میں صرف اتنا سمجھنا چاہ رہا ہوں کہ یہ کہنا کہ 130 کروڑ لوگ جو ہندوستان چ رہندے نے وہ ہندو نے, سیاسی طور تے اسے کی معنی لائے جان؟ بڑا سیدھا جا سوال ہے, کوئی معنی نہیں. کیوں نہیں لائے جان؟ بالکل ہی نہیں. کیوں نہ لائے جان؟ گل سنو تسی, اے دا مطلب تے ہویا نا بھی اپا اگر سیاسی طور تے دیکھیے, ہاں کانگریس کنے ہندو بیٹھے ہوئے ہیں, تھوڑے کی خیال ہے بھی او اے گل سن کے ادھر آ جان گے؟ نا, کوئی اس طرح دا نہیں ہے. اے پولیٹیکل چیزا الگ ہے, ایک اپنی ہوند, جڑی ہوند ختم ہو رہی ہے ہندوؤں دی. کیڑی ہوند ختم ہو رہی ہے؟ نہیں میں دسا, کیڑی گل کر رہے ہو تسی؟ میں ہنی دسا بھاردواج صاحب, میں 2 منٹ میں دسن دیو. بالکل دسو. پیر محمد جی نے گل کردے سی کہ کہہ رہے سی کہ بھی ایتھے اسلامی کون ورگا کام کرن گے ہندو. میں کہنا دنیا دی صرف اک کوئی ہندوستان دی اک ہندو ہی قوم ہے پورے ورلڈ دی, جڑی میجورٹی ہون دے باوجود بھی منیورٹی انہاں نوں پریشان کردی ہیں,
ਉਹਨਾਂ ਤੇ ਰਾਜ ਕਰਦੀਆਂ, ਉਹਨਾਂ ਨੂੰ ਦੁਤਕਾਰਦੀਆਂ, ਉਹਨਾਂ ਨੂੰ ਜਲੀਲ ਕਰਦੀਆਂ। ਸਿਰਫ ਵਰਲਡ ਦੀ ਇੱਕੋ ਹੀ ਇੱਕੋ ਹੀ ਦੇਸ਼ ਐਸਾ ਆ। ਚਲੋ ਹੁਣੀ ਗੱਲ ਤਾਂ ਇਹਨਾਂ ਨੇ ਗੱਲ ਕਰ ਹੀ ਲਈ ਭਗਵਾਨ ਸ਼੍ਰੀ ਰਾਮ ਜਨਮ ਭੂਮੀ ਦੀ, ਕਿੰਨੀ ਦੇਰ ਤੱਕ ਪੱਗਾਂ ਪਾ ਕੇ ਬੈਠੇ ਰਹੇ, ਕਿਹੜੀ ਵਜ੍ਹਾ ਨਾਲ ਪੱਗਾਂ ਪਾ ਕੇ ਬੈਠੇ ਸੀਗੇ, ਸੱਚਾਈ ਪਤਾ ਸੀਗੀ ਇਹਨਾਂ ਨੂੰ ਵੀ ਹਾਂ ਵੀ ਉੱਥੋਂ ਮੰਦਿਰ ਤੋੜ ਕੇ ਮਸਜਿਦ ਖੜੀ ਕੀਤੀ ਗਈ ਹੈ, ਢਾਂਚਾ ਖੜਾ ਕਰਤਾ, ਉਹਦੇ ਬਾਵਜੂਦ ਅੜਚਣਾ ਪਾ ਕੇ ਰੱਖੀ ਇਹਨਾਂ ਨੇ। ਗੱਲ ਸਾਡੀ ਇਸ ਵੇਲੇ ਬਿਲਕੁਲ ਵਿਸ਼ਾ, ਇਸ ਵੇਲੇ ਜਿਹੜੀ ਗੱਲ ਕਰਦੇ ਪਏ ਆ ਇਹਨਾਂ ਦਾ ਜੋੜਨਾ ਚਾਹੁੰਦੇ ਆ, ਆਪਣੇ ਪੂਰੇ ਭਾਰਤ ਦੇ ਸਮਾਜ ਨੂੰ ਜੋੜਨਾ ਚਾਹੁੰਦੇ, ਇੱਕ ਸੂਤਰ ਵਿੱਚ ਲੈ ਕੇ ਆਉਣਾ ਚਾਹੁੰਦੇ। ਤੁਹਾਨੂੰ ਲੱਗਦਾ ਕਿ ਜਿਹੜੇ ਐਨਆਰਸੀ ਦੀ ਗੱਲ ਕਰ ਰਹੇ ਹੋ, ਜਿਹੜੇ ਬਿੱਲ ਦੀ ਗੱਲ ਕਰ ਰਹੇ ਹੋ, ਜਿਹੜਾ ਤਿੰਨ ਤਲਾਕ ਤੁਸੀਂ ਲੈ ਕੇ ਆ ਰਹੇ ਹੋ, ਉਹਦੇ ਨਾਲ ਜੁੜੇਗਾ ਪੂਰਾ ਸਮਾਜ? ਨਾ, ਜਿਹਨੇ ਨਹੀਂ ਜੁੜਨਾ ਨਹੀਂ ਜੁੜਨਾ। ਦੇਖੋ ਇਹ ਤਕਲੀਫ ਹੁੰਦੀ ਹੈ, ਜਿਹੜੇ ਕੈਂਸਰ ਦਾ ਇਲਾਜ ਹੁੰਦਾ ਨਾ, ਉਹ ਤਕਲੀਫ ਹੁੰਦੀ ਹੈ। ਜਿਹਨੇ ਨਹੀਂ ਜੁੜਨਾ ਨਹੀਂ ਜੁੜਨਾ, ਜਿਹਨੇ ਮੁਖਾਲਫਤ ਕਰਨੀ ਹੈ ਮੁਖਾਲਫਤ ਕਰਨੀ, ਉਹਨੇ ਹਟਣਾ ਨਹੀਂ ਹੈ। ਗੁਰਦੁਆਰਾ ਗਿਆਨ ਗੋਦੜੀ, ਗੁਰਦੁਆਰਾ ਡੰਗਵਾਲ ਸਾਹਿਬ, ਉਹਨਾਂ ਨੂੰ ਲੈ ਕੇ ਤੁਹਾਨੂੰ ਨਹੀਂ ਲੱਗਦਾ ਕਿ ਉਹ ਦਰਦ ਨਹੀਂ ਹੁੰਦਾ? ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਉੱਥੇ ਗਏ ਹੈ, ਸਾਰਾ ਝੂਠਾ ਫੈਲਾਇਆ ਜਾ ਰਿਹਾ ਵੀ ਹਾਂ ਵੀ ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ, ਜਿਹੜੀਆਂ ਜਿੱਦਾਂ ਚੀਜ਼ਾਂ ਹੈ ਉੱਦਾਂ ਹੀ ਚੱਲਦੀਆਂ ਪਈਆਂ, ਉੱਦਾਂ ਹੀ ਸਮਾਨ ਹੈ। ਇਤਿਹਾਸ ਦੇ ਵਿੱਚੋਂ ਮਨਫੀ ਚੀਜ਼ਾਂ ਨਹੀਂ ਕੀਤੀਆਂ ਜਾ ਸਕਦੀਆਂ। ਦੇਖੋ ਹਰ ਕੀ ਪੌੜੀ, ਉੱਥੇ ਗੁਰੂ ਨਾਨਕ ਪਾਤਸ਼ਾਹ ਗਏ ਪੰਡਿਆਂ ਨੂੰ, ਜਿਹੜੇ ਪੰਡੇ ਕਹਿ ਰਹੇ ਸੀ ਕਿ ਅਸੀਂ ਆਪਣੇ ਪਿੱਤਰਾਂ ਨੂੰ ਪਾਣੀ ਦੇ ਰਹੇ ਹਾਂ, ਤੇ ਗੁਰੂ ਸਾਹਿਬ ਨੇ ਕਿਹਾ ਫਿਰ ਤਾਂ ਕਰਤਾਰਪੁਰ ਬੜੀ ਨੇੜੇ ਆ ਖੇਤੀ, ਮੈਂ ਆਪਣੇ ਉੱਥੇ ਖੇਤੀ ਨੂੰ ਪਾਣੀ ਦੇ ਦਿੰਦਾ। ਤਾਂ ਕਹਿੰਦੇ ਜੀ ਉੱਥੇ ਖੇਤੀ ਨੂੰ ਪਾਣੀ ਕਿਵੇਂ ਜਾ ਸਕਦਾ? ਉਹ ਕਹਿੰਦੇ ਕਰੋੜਾਂ ਮੀਲ ਪਤਾ ਨਹੀਂ ਕਿੱਥੇ ਨੇ ਤੁਹਾਡੇ ਪਿੱਤਰ, ਜੇ ਉੱਥੇ ਪੰਡਿਆਂ ਨੂੰ ਉਹਨਾਂ ਨੇ ਕਿਹਾ ਪਾਣੀ ਜਾ ਸਕਦਾ, ਤਾਂ ਕਰਤਾਰਪੁਰ ਤਾਂ ਕੁਝ ਮੀਲ ਹੀ ਦੂਰ ਹੈ, ਉੱਥੇ ਪਾਣੀ ਕਿਵੇਂ ਜਾ ਸਕਦਾ? ਮੇਰੀ ਗੱਲ ਆਪਣੀ ਆਸਥਾ ਹੈ, ਮੈਂ ਉਹੀ ਗੱਲ ਕਹਿ ਰਿਹਾ ਨਾ, ਕਿਸੇ ਦੀ ਆਸਥਾ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਇਹ ਆਪਣੀ ਆਪਣੀ ਆਸਥਾ। ਮੈਂ ਉਹੀ ਗੱਲ ਕਹਿ ਰਿਹਾ ਨਾ, ਅਸੀਂ ਹਜੇ ਵੀ ਪਾਣੇ ਆ ਪਿੱਤਰਾਂ ਨੂੰ ਦਿੰਨੇ ਆ, ਦਿੰਦੇ ਹੋ ਨਾ, ਚੰਗੀ ਗੱਲ ਹੈ, ਚੰਗੀ ਗੱਲ, ਮੇਰੀ ਗੱਲ ਸੁਣਦੇ ਹੋ, ਮਾੜੀ ਗੱਲ। ਪਰ ਉੱਥੇ ਹਰ ਕੀ ਪੌੜੀ ਤੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਪਵਿੱਤਰ ਸਥਾਨ ਸੀ, ਅੱਜ ਉੱਥੇ ਬਾਥਰੂਮ ਬਣਾਏ ਜਾ ਰਹੇ ਆ, ਕੋਈ ਬਿਲਕੁਲ ਹੀ ਝੂਠ ਝੂਠ। ਮੈਂ ਕਹਿੰਦਾ ਤੁਸੀਂ ਪੀਰ ਮੁਹੰਮਦ ਜੀ, ਮੈਂ ਨਾ ਕੱਲ ਚੱਲੋ, ਮੈਂ ਤੁਹਾਨੂੰ ਨਾਲ ਲੈ ਕੇ ਚੱਲਦਾ, ਕੱਲ ਚੱਲੋ ਬਣਾਓ ਪ੍ਰੋਗਰਾਮ, ਮੈਂ ਤੁਹਾਨੂੰ ਦਿਖਾ ਕੇ ਲੈ ਕੇ ਆਉਣਾ। ਕੀ ਉੱਥੇ ਬਣਾਇਆ? ਗੱਲ ਕੁਛ ਵੀ ਨਹੀਂ ਹੈ, ਉਹੀ ਧਾਰਮਿਕ ਸਥਾਨ ਉੱਦਾਂ ਹੀ ਹੈ, ਉੱਦਾਂ ਹੀ ਲੰਗਰ ਹਾਲ ਬਣਿਆ, ਉੱਦਾਂ ਹੀ ਲੰਗਰ ਹਾਲ ਬਣਿਆ ਹੋਇਆ। ਉਹ ਕਹਿ ਰਹੇ ਤੁਹਾਨੂੰ ਜਗ੍ਹਾ ਪਾਸਾ ਪੁੱਛ ਲਓ, ਦੇਖਿਆ ਹੈ ਨਹੀਂ? ਆ ਬਦਵਾ ਸਾਹਿਬ, ਤੁਸੀਂ ਤੁਸੀਂ ਦੱਸੋ ਤੁਹਾਡੀ ਰਿਪੋਰਟਿੰਗ ਹੁੰਦੀ ਹੈ? ਕੋਈ ਰਿਪੋਰਟਿੰਗ? ਮੈਂ ਗੁਰਦੁਆਰਾ ਡਾਂਗਮਾਰ ਸਾਹਿਬ, ਕੋਈ ਗੱਲ ਨਹੀਂ, ਗੁਰਦੁਆਰਾ ਡਾਂਗਮਾਰ ਸਾਹਿਬ ਅੜੀਸਾ ਦੇ ਵਿੱਚ, ਉਹ ਸਾਰੀ ਬਿਲਡਿੰਗ ਤੋੜੀ ਹੋਈ ਹੈ, ਮੰਗੂ ਮੱਠ ਦਾ ਹਿੱਸਾ ਤੋੜਿਆ, ਮੰਗੂ ਮੱਠ ਦਾ ਬੈਂਸ ਬ੍ਰਦਰ ਗਏ ਨੇ ਆ ਉੱਥੇ, ਹੁਣ ਜਾ ਕੇ ਉੱਥੋਂ ਮਿਲ ਕੇ ਆਏ ਨੇ, ਉੱਥੋਂ ਦੇ ਮੁੱਖ ਮੰਤਰੀ ਨੂੰ ਮਿਲ ਕੇ ਆਏ ਆ, ਔਰ ਭਾਈ ਬਲਦੇਵ ਸਿੰਘ ਵਡਾਲਾ, ਉਹ ਬਕਾਇਦਾ ਉਹਨਾਂ ਨੇ ਗੁਰਦੁਆਰਾ ਡਾਂਗਮਾਰ ਸਾਹਿਬ ਦਾ ਮਸਲਾ ਚੱਕਿਆ। ਇਹ ਵੱਖਰੀ ਗੱਲ ਹੈ, ਸਾਡੀ ਸਿੱਖ ਲੀਡਰਸ਼ਿਪ ਇੰਨੀ ਨਲਾਇਕ ਹੋ ਗਈ ਹੈ ਕਿ ਉਹਨਾਂ ਦੇ ਬੀਜੇਪੀ ਦੇ ਨਾਲ ਸਿੱਧੇ ਸੰਬੰਧ ਹੋਣ, ਔਰ ਰਾਜ ਭਾਗ ਦੇ ਵਿੱਚ ਉਹ ਹਿੱਸਾ ਹੋਵੇ, ਔਰ ਬੀਬੀ ਹਰਸਿਮਰਤ ਕੌਰ ਉਸ ਕੈਬਨਿਟ ਦੇ ਵਿੱਚ ਬੈਠੀ ਹੋਵੇ, ਤੇ ਕਹਿਣਗੇ ਅਸੀਂ ਜੀ ਵਫਦ ਲੈ ਕੇ ਜਾਵਾਂਗੇ, ਅਸੀਂ ਉਹ ਕਰਾਂਗੇ, ਅਸੀਂ ਆ ਕਰਾਂਗੇ। ਇਹਦਾ ਉਹਨਾਂ 'ਚ ਸਿੱਖੀ ਨਹੀਂ ਹੈ, ਐਸਜੀਪੀਸੀ ਹੈਂਡਲ ਕਰਦੇ ਪਏ ਆ, ਇਹਦਾ ਮਤਲਬ ਉਹ ਉਹਨਾਂ ਨੂੰ ਗਿਆਨ ਨਹੀਂ ਹੈ, ਇੱਦਾਂ ਹੀ ਕਰਦੇ ਪਏ ਆ। ਤੁਹਾਡਾ ਕੀ ਖਿਆਲ ਹੈ? ਅੱਜ ਸਾਰਾ ਕੁਝ ਠੀਕ ਹੈ, ਤੁਹਾਡੇ ਵਰਗੇ ਬੰਦੇ ਭੜਕਾ ਰਹੇ ਆ, ਸਾਰਾ ਨਾ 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 ਭੜਕਾਉਣ ਵਾਲਾ ਕੋਈ ਠੀਕ ਹੈ, ਭੜਕਾਉਣ ਵਾਲਾ ਕੋਈ ਮਸਲਾ ਨਹੀਂ। ਤੁਸੀਂ ਬੈਂਸ ਬ੍ਰਦਰ ਦੀ ਗੱਲ ਕੀਤੀ, ਉਸ ਤੋਂ ਨਾਲ ਦੀ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਦਾ ਆ ਗਿਆ ਵੀ ਅਸੀਂ ਪਹਿਲਾਂ ਮਿਲ ਚੁੱਕੇ ਹੋਏ ਆ। ਬਾਦਲ ਦਲ ਦੇ ਪ੍ਰਧਾਨ ਵਿੱਚ ਉਹਨਾਂ ਦੇ ਰਹੇ ਐਮ ਐਲ ਏ ਰਹੇ ਨੇ, ਔਰ ਉਹਨਾਂ ਦੇ ਮੰਤਰੀ ਰਹੇ ਨੇ। ਇੱਕ ਚੀਜ਼ ਹੋਰ ਸਮਝ ਨਹੀਂ ਚਾਹ ਰਿਹਾ, ਲੱਗਦਾ ਕਿ ਜਿਹੜੀ ਗੱਲ ਥੋੜ੍ਹੀ ਦੇਰ ਪਹਿਲਾਂ ਵਿਜੇ ਜੀ ਨੇ ਵੀ ਕਹੀ ਕਿ ਖੂਨ ਵਾਲੀ, ਮੈਂ ਥੋੜ੍ਹਾ ਜਿਹਾ ਹੁਣ ਉਹਦੇ 'ਤੇ ਆਉਣਾ ਚਾਹ ਰਿਹਾ, ਔਰ ਮੋਹਨ ਭਾਗਵਤ ਜਿਹੜਾ ਕਹਿ ਰਹੇ ਨੇ ਕਿ ਉਹਨਾਂ ਨੇ ਕਈ ਚੀਜ਼ਾਂ ਦੱਸੀਆਂ ਕਿ ਜੋ ਇਹਨੂੰ ਮੰਨਦਾ, ਇਹਨੂੰ ਮੰਨਦਾ, ਇਹਨੂੰ ਮੰਨਦਾ, ਇਉਂ ਕਰਦਾ, ਉਹ ਕਰਦਾ, ਉਹ ਹਿੰਦੂ ਹੈ, ਔਰ ਆਰ ਐੱਸ ਐੱਸ ਦੇ ਜਿਹੜੇ 130 ਕਰੋੜ ਲੋਕਾਂ ਨੂੰ ਮੰਨਦੀ ਹਿੰਦੂ ਹੈ। ਸੋ ਉਹ ਬਿਆਨ ਔਰ ਇਹ ਬਿਆਨ ਹੈਗੇ ਸੇਮ ਹੀ, ਉਸ ਦੇ ਨਾਲ ਕੀ ਹਿਸਾਬ ਕਿਤਾਬ ਲਾਇਆ ਜਾਏ ਕਿ ਅੱਗੇ ਜਾ ਕੇ ਮੁਲਕ ਦੀ ਸਥਿਤੀ ਜਾਂ ਰਾਜਨੀਤਿਕ ਤੌਰ 'ਤੇ ਵੀ ਕੀ ਬਣਦੀ ਨਜ਼ਰ ਆ ਰਹੀ ਹੈ? ਦੇਖੋ ਇਹ ਤਾਂ ਇਹੋ ਹੀ ਜਵਾਬ ਦੇ ਸਕਦੇ ਆ ਜ਼ਿਆਦਾ, ਪਰ ਮੈਂ ਇੰਨੀ ਗੱਲ ਕਹਾਂਗਾ। ਤੁਹਾਨੂੰ ਕੀ ਲੱਗ ਰਿਹਾ ਜੋ ਬਿਆਨ ਨੇ? ਮੈਨੂੰ ਇਹ ਲੱਗ, ਜੋ ਹਾਲਾਤ ਇਸ ਵੇਲੇ ਬਣੇ, ਮੈਨੂੰ ਇਹ ਲੱਗ ਰਿਹਾ ਪਾਕਿਸਤਾਨ ਵੱਲ ਵੇਖਣਾ ਚਾਹੀਦਾ। ਪਾਕਿਸਤਾਨ ਅੱਜ ਖਾਨਾ ਜੰਗੀ ਦੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ, ਉੱਥੋਂ ਦਾ ਪ੍ਰਧਾਨ ਮੰਤਰੀ ਕੀ ਕਹਿੰਦਾ ਕਿ ਸਾਡੇ ਕੋਲ ਲੜਨ ਦੀ ਕੋਈ ਇੱਛਾ ਸ਼ਕਤੀ ਨਹੀਂ ਹੈਗੀ, ਭਾਵੇਂ ਕਿ ਉਹ ਲੜਾਈ ਵਾਸਤੇ ਬੜੀਆਂ ਕੋਸ਼ਿਸ਼ਾਂ ਕਰਦੇ ਰਹੇ ਨੇ ਸਮੇਂ ਸਮੇਂ ਵਿੰਗੇ ਟੇਢੇ ਤਰੀਕੇ ਨਾਲ। ਕਾਰਗਲ ਦੀ ਜੰਗ ਹੋਈ, ਹੋਰ ਕਈ ਜੰਗਾਂ ਹੋਈਆਂ, ਆਪਾਂ ਨੂੰ ਵੀ ਪਤਾ ਕਿਵੇਂ ਘੁਸ ਪੈਠੀਏ ਅਤੇ ਕਈ ਕੁਝ ਉਹ ਕਰਦੇ ਰਹੇ ਆ, ਲੇਕਿਨ ਉੱਥੋਂ ਦਾ ਪ੍ਰਧਾਨ ਮੰਤਰੀ ਇਹ ਮੰਨ ਚੁੱਕਾ ਹੈ
ਕਿ ਸਾਡੇ ਦੇਸ਼ ਦੇ ਅੰਦਰ ਖਾਨਾ ਜੰਗੀ ਆ ਜਿਹਨੂੰ ਇੱਥੇ ਕੀ ਹੋ ਰਿਹਾ, ਮੇਰੀ ਗੱਲ ਸੁਣ, ਇੱਥੇ ਕੀ ਹੋ ਰਿਹਾ, ਇਹੋ ਹੀ ਗੱਲ ਹੈ, ਜੀਡੀਪੀ ਕਿੱਥੇ ਜਾ ਰਹੀ ਹੈ, ਇੱਥੇ ਅੱਜ ਤੁਸੀਂ ਦੇਖੋ ਅੱਜ ਹਾਲਾਤ ਕੀ ਹੈ। ਡਾਕਟਰ ਮਨਮੋਹਨ ਸਿੰਘ ਨੇ ਪਿਛਲੇ ਦਿਨੀ ਦੱਸੀ ਹੈ ਸਾਰੀ ਹਾਲਾਤ ਕਿ ਸਾਡੀ ਫਾਈਨੈਂਸ਼ਲੀ ਕ੍ਰਾਈਸਿਸ ਦੇ ਵਿੱਚੋਂ ਅਸੀਂ ਕਿਵੇਂ ਸਾਡਾ ਦੇਸ਼ ਗੁਜ਼ਰ ਰਿਹਾ। ਸੋ ਸਾਨੂੰ ਸਭ ਤੋਂ ਵੱਡੀ ਲੋੜ ਹੈ ਕਿ ਇਕਜੁੱਟਤਾ ਦੇ ਨਾਲ ਇਸ ਦੇਸ਼ ਦੇ ਵਿੱਚ ਦੇਖੋ ਇੰਨੀਆਂ ਵੱਡੀਆਂ ਕੁਰਬਾਨੀਆਂ ਹੋਈਆਂ, ਜਿਸ ਕੌਮ ਨੇ ਕੁਰਬਾਨੀਆਂ ਕੀਤੀਆਂ ਉਹਨਾਂ ਦਾ ਸਤਿਕਾਰ ਕਰਨ ਦੀ ਜਗ੍ਹਾ ਉਹਨਾਂ ਨੂੰ ਤੁਸੀਂ ਉਹਨਾਂ ਦਾ ਖੂਨ ਪਰਖਣ ਦੇ ਲੱਗੇ ਹੋਏ ਹੋ ਕਿ ਆਹ ਖੂਨ ਕਹਿੰਦਾ ਅਤੇ ਆਹ ਖੂਨ ਕਹਿੰਦਾ, ਇਹ ਕੋਈ ਗੱਲਾਂ ਸੋਭਾ ਦਿੰਦੀਆਂ ਨੇ? ਇਹ ਗੱਲਾਂ ਜਿਹੜੀਆਂ ਭੜਕਾਊ ਗੱਲਾਂ ਨੇ। ਅੱਜ ਲੋੜ ਕਿਸ ਗੱਲ ਦੀ? ਅੱਜ ਲੋੜ ਹੈ ਗੁਰੂ ਸਾਹਿਬ ਦੀ ਪਵਿੱਤਰ ਗੁਰਬਾਣੀ ਦਾ ਸੰਦੇਸ਼ ਉਹ ਘਰ ਘਰ ਜਾਵੇ ਔਰ ਹਰ ਉਸ ਦੇ ਉੱਤੇ, ਔਰ ਨਹੀਂ ਗੁਰੂ ਸਾਹਿਬ ਦੀ ਗੱਲ ਨੂੰ ਮੰਨਣਾ ਭਾਗਵਤ ਗੀਤਾ ਜੀ ਹੈ, ਉਹਨਾਂ ਦਾ ਤੁਸੀਂ ਸਤਿਕਾਰ ਕਰਦੇ ਹੋ ਤੇ ਜਿਸ ਮਸਲੇ ਦੇ ਦਿੱਤੀਆਂ ਜਿੱਥੋਂ ਤੱਕ ਦਾ ਪ੍ਰਚਾਰ ਕਰਦੇ ਹੋ ਤਾਂ ਕਿ ਇਹਨਾਂ ਦਾ ਜਿਉਣ ਕਿਉਂ ਕੁਰਬਾਨੀਆਂ ਦਿੱਤੀਆਂ ਹਮਦਨ ਸੋਚਦਾ ਜਿੱਥੋਂ ਤੱਕ ਕਿਉਂ ਮਾਰਿਆ ਗਿਆ ਜਿੱਥੋਂ ਤੱਕ ਇਸਲਾਮਿਕ ਸਟੇਟ ਦੀ ਗੱਲ ਹੈ। ਅੱਜ ਤੁਸੀਂ ਦੇਖੋ ਉੱਥੇ ਕੀ ਨੇ, ਅੱਜ ਜਿੱਥੇ ਇਸਲਾਮਿਕ ਸਟੇਟ ਦੀਆਂ ਗੱਲਾਂ ਹੋਈਆਂ ਨੇ ਬਰਬਾਦੀ ਹੋ ਗਈ ਹੈ, ਉੱਥੇ ਛੋਟੇ ਛੋਟੇ ਬੱਚੇ ਤਰ੍ਹਾਂ ਤਰ੍ਹਾਂ ਕਰ ਰਹੇ ਨੇ, ਠੀਕ ਹੈ ਨਾ। ਇਹੋ ਜਿਹੀਆਂ ਗੱਲਾਂ ਅੱਜ ਦੀ 21ਵੀਂ ਸਦੀ ਦੇ ਵਿੱਚ ਸੋਭਾ ਨਹੀਂ ਦਿੰਦੀਆਂ ਕਿਸੇ ਵੀ ਧਿਰ ਨੂੰ, ਕੋਈ ਵੀ ਧਿਰ ਹੋਵੇ। ਔਰ ਖਾਲਸਾ ਜਿਹੜਾ ਉਹ ਨਿਰਬਲ ਨੂੰ ਪਾਲਦਾ ਔਰ ਹਮੇਸ਼ਾ ਜੰਗਜੂ ਸੋਚ ਦੇ ਨਾਲ ਆਪਣੀ ਉਸ ਪਵਿੱਤਰ ਆਤਮਾ ਦੇ ਨਾਲ ਉਹ ਕਦੇ ਵੀ ਸਮਝੌਤਾ ਨਹੀਂ ਕਰਦਾ, ਜਿਸ ਦੇ ਉੱਤੇ ਅੱਜ ਕੁਝ ਲੋਕ ਗ੍ਰਹਿਣ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਮੌਜੂਦਾ ਸਮੇਂ ਦੇ ਵਿੱਚ। ਮੈਨੂੰ ਕੱਲ੍ਹ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ 'ਤੇ ਪੁੱਛਿਆ, ਸਾਡੀ ਕੁਝ ਲੀਡਰਸ਼ਿਪ ਦੇ ਆਗੂ ਸਾਹਿਬਾਨ ਕਹਿੰਦੇ ਸਨ ਕਿਉਂਕਿ ਉਹ ਵੱਡੇ ਲੀਡਰ ਨੇ, ਉਹਨਾਂ ਨੂੰ ਜਦੋਂ ਪੁੱਛਿਆ ਗਿਆ ਉਹ ਕਹਿੰਦੇ ਜੀ ਅੱਜ ਅਸੀਂ ਕੁਝ ਨਹੀਂ ਬੋਲਣਾ। ਮੈਨੂੰ ਪੁੱਛਿਆ ਗਿਆ, ਮੈਂ ਉੱਥੇ ਗੱਲ ਕਹੀ ਕਿ ਅਸੀਂ ਇੰਨਾ ਬੋਲਦੇ ਹਾਂ ਕਿ ਸਾਡੇ ਗੁਰੂ ਸਾਹਿਬ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ ਅਸੀਂ ਉਹਨਾਂ ਦੀਆਂ ਗਥਾਵਾਂ ਤਾਂ ਦੁਨੀਆਂ ਨੂੰ ਦੱਸਦੇ ਹਾਂ, ਪਰ ਅਸੀਂ ਮੌਜੂਦਾ ਸਮੇਂ 'ਚ ਕੀ ਕਰ ਰਹੇ ਹਾਂ, ਅਸੀਂ ਕਿੱਥੇ ਖੜ੍ਹੇ ਹਾਂ? ਅਸੀਂ ਪੈਰ ਪੈਰ ਦੇ ਉੱਤੇ ਸਮਝੌਤੇ ਕਰ ਰਹੇ ਹਾਂ, ਪੈਰ ਪੈਰ ਦੇ ਉੱਤੇ ਵਿਕ ਰਹੇ ਹਾਂ, ਪੈਰ ਪੈਰ ਦੇ ਉੱਤੇ ਅਸੀਂ ਆਪਣੇ ਗੁਰੂ ਨੂੰ ਪਿੱਠ ਦੇ ਰਹੇ ਹਾਂ। ਸਾਨੂੰ ਹੱਕ ਸੱਚ ਅਤੇ ਨਿਆਂ ਵਾਸਤੇ ਜਿਹੜੀ ਵੀ ਸੱਚੀ ਗੱਲ ਹੈ ਉਹ ਕਰਨੀ ਸਾਨੂੰ ਜਾਇਜ਼ ਹੈ, ਸਾਡੇ ਗੁਰੂ ਸਾਹਿਬ ਨੇ ਸਾਨੂੰ ਹੁਕਮ ਦਿੱਤਾ, ਤਾਂ ਹੀ ਸਾਨੂੰ ਇਹ ਜਿਹੜੀਆਂ ਸ਼ਤਾਬਦੀਆਂ ਅਤੇ ਸ਼ਹੀਦੀ ਦਿਹਾੜੇ ਮਨਾਉਣ ਦਾ ਫਾਇਦਾ ਹੈ। ਜੇ ਅਸੀਂ ਉੱਥੇ ਇਕੱਠੇ ਹੋਣਾ ਹੈ ਤਾਂ ਸਾਨੂੰ ਹੱਕ ਸੱਚ ਅਤੇ ਨਿਆਂ ਦੀ ਗੱਲ ਕਰਨੀ ਪਵੇਗੀ। ਔਰ ਜਦੋਂ ਸਾਡੇ ਸਾਹਿਬਜ਼ਾਦਿਆਂ ਦੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਜਿਹੜੀ ਵੱਡੀ ਸ਼ਹਾਦਤ ਦਿੱਤੀ ਹੈ ਦੁਨੀਆਂ ਦੇ ਵਿੱਚ, ਇੱਕ ਅਨੋਖੀ ਸ਼ਹਾਦਤ ਹੈ, ਅੱਜ ਇਹੋ ਜਿਹੀ ਸ਼ਹਾਦਤ ਦੁਨੀਆਂ ਦੇ ਵਿੱਚ ਕਿਸੇ ਵੀ, ਮੈਂ ਕਿਸੇ ਧਰਮ ਦੀ ਨਿੰਦਿਆ ਨਹੀਂ ਕਰਦਾ, ਮੈਂ ਸਾਰਿਆਂ ਧਰਮਾਂ ਦਾ ਸਤਿਕਾਰ ਕਰਦਾ, ਪਰ ਇਹ ਜਿਹੜੇ ਛੋਟੇ ਬਾਬੇ ਸਨ ਜਿਹੜੀ ਉਹਨਾਂ ਦੀ ਵੱਡੀ ਕੁਰਬਾਨੀ ਸੀ, ਉਸ ਕੁਰਬਾਨੀ ਨੂੰ ਸਾਨੂੰ ਸਾਰਿਆਂ ਨੂੰ ਨਤਮਸਤਕ ਹੋਣਾ ਚਾਹੀਦਾ। ਗੁਰਬਾਣੀ ਕਹਿੰਦੀ ਹੈ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਮਾਨਸ ਕੀ ਜਾਤ ਸਭ ਏਕੇ ਪਹਿਚਾਨ, ਉਹ ਤਾਂ ਨਹੀਂ ਕਰਨੀ ਚਾਹੀਦੀ। ਸਾਧਕ ਸਾਹਿਬ ਮੇਰਾ ਇਹ ਕਹਿਣਾ ਜੀ, ਜੋ ਖੂਨ ਕੀ ਬਾਤ ਆਪਨੇ ਕਹੀ, ਅਗਰ ਅੱਜ ਆਪ PGI ਕੇ ਅੰਦਰ ਜਾਤੇ ਹੋ, ਮੈਂ ਨਹੀਂ ਕਹੀ, ਨਹੀਂ ਇਹ ਗੱਲ ਹੈ ਜਿਨ ਕਹਾ, ਅਗਰ ਇਹ ਕਹਿ ਰਹੇ ਖੂਨ, ਅਗਰ ਹਮ PGI ਕੇ ਅੰਦਰ ਹਸਪੀਟਲ ਕੇ ਅੰਦਰ, ਜਬੀ ਮੇਰਾ ਇੱਕ ਰਿਸ਼ਤੇਦਾਰ ਹੈ ਉਸਕੇ ਚਾਰ ਬੋਤਲੇ ਖੂਨ ਚੜ ਗਏ, ਮੈਨੇ ਨਹੀਂ ਪੁੱਛਾ ਇਹ ਖੂਨ ਕਿਸ ਕਾ ਹੈ, ਮੈਂ ਇਨਕੋ ਪੁੱਛਤਾ ਖੂਨ ਕਿਸ ਕਾ ਹੈ, ਉਸ ਵਕਤ ਬੁਲਟ ਚਾਹੀਏ, ਚਾਹੇ ਵੋ ਹਿੰਦੂ ਕੋ ਹੋ, ਚਾਹੇ ਮੁਸਲਮਾਨ ਕੋ, ਚਾਹੇ ਸਿੱਖ ਕੋ, ਚਾਹੇ ਈਸਾਈ ਕੋ, ਚਾਹੇ ਕਿਸੀ ਕਾ ਵੀ ਹੋ, ਉਸ ਵਕਤ ਖੂਨ ਚਾਹੀਏ। ਖੂਨ ਤਾਂ ਆਪ ਕੇ ਬੀਚ ਮੇ ਸਭ ਮੈਂ ਇੱਕ ਹਮਾਰਾ ਗਰੁੱਪ ਅਲੱਗ ਅਲੱਗ ਹੋ, ਮੁਸਲਮਾਨ ਤੁਹਾਡੇ ਧਰਮ ਨੂੰ ਵੀ, ਮੁਸਲਮਾਨ ਧਰਮ ਨੂੰ ਸਮੁੱਚੇ ਤੌਰ ਦੇ ਉੱਤੇ ਉਹ ਜਿਹੜੇ ਜ਼ਾਲਮ ਲੋਕ ਸਨ ਜਿਹੜੇ ਤੁਹਾਡੇ ਵਿੱਚ, ਉਹਨਾਂ ਨੂੰ ਪਹਿਲਾਂ ਕੰਡੈਮ ਕਰਨਾ ਚਾਹੀਦਾ, ਜਿਹਦੇ ਵਿੱਚ ਲਿਖਿਆ ਵੀ ਜਿਹੜੇ ਗੈਰ ਹਿੰਦੂ ਮਤਲਬ ਕਿ ਗੈਰ ਮੁਸਲਿਮ, ਚਾਹੇ ਉਹ ਜਿਹੜੇ ਕਾਫਰ ਕਹਿੰਦੇ, ਉਹ ਵਰਡ ਹੈ ਕਾਫਰ, ਉਹ ਵਰਡ ਹੈ ਕਾਫਰ, ਕਾਫਰ ਕਾਫਰ ਸ਼ਬਦ ਨੂੰ ਉਹਨੂੰ ਵੀ ਉਹਨਾਂ ਦੀਆਂ ਜਨਾਨੀਆਂ ਚੱਕ ਲਓ, ਉਹਨਾਂ ਨੂੰ ਮਾਰ ਦਿਓ, ਕਾਫਰ ਹਮ ਇਸਕੋ ਕਹਤੇ, ਅੱਗ ਲਗਾ ਦਿਓ, ਉਹਨੂੰ ਜਾਨ ਦੇ ਕੇ ਮਾਰ ਦਿਓ, ਉਦਾਂ ਹੀ ਤੁਸੀਂ ਮਾਰਿਆ, ਕੋਈ ਮਸਲ ਨਾ ਹੋ, ਦਿੱਤੀਆਂ ਫਾਂਸੀਆਂ ਦਿੱਤੀਆਂ,
हम सिख को काफर नहीं कह सकते, हिंदू को नहीं कह सकते, आयतां दे हिसाब दे नाल काफर नहीं कह सकते, तत्ती तवी ते बिठाया आयतां थोड़ी आयतां कहंदी काफर नहीं कह सकते हम किसी थोड़ी आयतां कहंदी कुरान नहीं कहंदी थोड़ी कुरान दे विच जेड़ी आयतां वड़ गया ओ कहंदी है थोड़े वर्गे बिल्कुल नहीं इसको खंडन करन नहीं जेड़े इसमें नहीं कोई भी है विजय विजय इसमें नहीं बिल्कुल नहीं विजय जी मैं दस्सा ना इहदे अंदर की है मैं हुणी पीर मोहम्मद जी ब्रदर दी मैं गल सुनदा पिया सीगा ਇਹ ਕਹਿ ਰਹੇ ਵੀ ਆਪਾਂ ਬਿਲਕੁਲ ਜੋ ਫਿਰ ਚੱਲ ਕਹਿੰਦੇ ਪਏ ਆ ਸਾਨੂੰ ਪ੍ਰਚਾਰ ਕਰਨਾ ਚਾਹੀਦਾ ਦੇਖੋ ਸਭ ਤੋਂ ਵੱਡੀ ਗੱਲ ਤਾਂ ਇਹੀ ਰਹੀ ਹੈ ਪਹਿਲਾਂ ਮੈਂ ਜਿਹੜੀ ਮੇਰੀ ਨੌਲੇਜ ਹੈ ਜ਼ਿਲ੍ਹੇ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਗਵਾਲੀਅਰ ਦੀ ਜੇਲ੍ਹ ਤੋਂ ਛੱਡਿਆ ਗਿਆ 52 ਰਾਜਿਆਂ ਦੇ ਨਾਲ ਮੇਰੀ ਆਪਣੀ ਸਟੱਡੀ ਇਹ ਦੱਸਦੀ ਹੈ ਵੀ ਉਸ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਚਾਹੇ ਉਹਦੀ ਉਸ ਟਾਈਮ ਦੀ ਜਿਹੜੀ ਆਬਾਦੀ ਸੀਗੀ ਉਹ 12-13 ਕਰੋੜ ਦੀ ਸੀਗੀ 12-13 ਕਰੋੜ ਸਾਰੇ ਹਿੰਦੂ ਸੀਗੇ ਰਾਜੇ ਜਿਹੜੇ ਛੱਡ ਕੇ ਆਏ ਸੀਗੇ ਸਾਰੇ ਸਿੱਖ ਮਤਲਬ ਕਿ ਮਰਿਆਦੇ ਨਾਲ ਚੱਲ ਪਏ ਸੀਗੇ ਸਿੱਖਾਂ ਦੀ ਆਬਾਦੀ ਉਸ ਵੇਲੇ 13 ਕਰੋੜ 13 ਕਰੋੜ ਤੋਂ ਘੱਟ ਕੇ ਅੱਜ ਦੀ 2019 ਵਿੱਚ ਦੇਖ ਲਓ ਕਿੰਨੀ ਰਹਿ ਕਿੰਨੀ ਗਈ ਹੈ ਇਹਦਾ ਮਤਲਬ ਕੀ ਹੈ ਇਹਦਾ ਮਤਲਬ ਹੈ ਵੀ ਤੁਹਾਡੇ ਵਿੱਚ ਬੰਦੇ ਐਸੇ ਵੜ ਗਏ ਜਿਹੜੇ ਹਿੰਦੂਆਂ ਨੂੰ ਫਾੜਨ ਦੀ ਕੋਸ਼ਿਸ਼ ਕਰਦੇ ਵੀ ਅਸੀਂ ਹਿੰਦੂਆਂ ਤੋਂ ਪਰੇ ਹੋ ਜਾਈਏ ਜਿੰਨਾ ਹਿੰਦੂਆਂ ਤੋਂ ਪਰੇ ਹੋਏ ਓਨਾ ਹੀ ਸਿੱਖ ਧਰਮ ਦਾ ਜਿਹੜਾ ਜਿਹੜੀ ਗਿਣਤੀ ਸੀ ਉਹ ਘੱਟ ਗਈ ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਇਹ ਵਿੱਚ ਬੰਦੇ ਬੜੇ ਹੋਏ ਆ ਤੁਸੀਂ ਦੂਜਾ ਪਹਿਲੂ ਵੀ ਤੇ ਵੇਖੋ ਨਾ ਜੇ 13 ਕਰੋੜ ਤੁਸੀਂ ਕਹਿ ਰਹੇ ਹੋ ਤੁਸੀਂ ਘੱਟ ਕਿਉਂ ਹੋ ਗਏ ਘੱਟ ਕਿਉਂ ਹੋ ਗਏ ਕਿਉਂ ਹੋ ਗਏ ਅਲੱਗ ਕਰਤੇ ਵਿੱਚ ਬੰਦੇ ਇਹ ਬਿਆਨ ਕਰਕੇ ਨਹੀਂ ਨਹੀਂ ਦੇਖੋ ਇਹਦਾ ਵੀ ਮੈਂ ਤੁਹਾਨੂੰ ਦੱਸਦਾ ਇਤਿਹਾਸ ਇਹ ਹੋਇਆ ਕੀ ਹੈ ਪਹਿਲਾਂ ਬਿਲਕੁਲ ਠੀਕ ਸੀਗਾ 1920 ਤੋਂ ਬਾਅਦ ਸ਼ੁਰੂ ਹੋਇਆ ਹੈ ਜਿੱਲੇ ਇੱਥੇ ਆਇਆ ਮਕਾਲਫ ਆਇਆ ਮਕਾਲਫ ਨੇ ਆ ਕੇ ਸਭ ਤੋਂ ਪਹਿਲਾਂ ਆਪਣੇ ਪੰਜਾਬ 'ਚ ਆਇਆ ਮਕਾਲਫ ਨੇ ਆ ਕੇ ਗੁਰਦੁਆਰਾ ਸਾਹਿਬ ਆਪਣੇ ਦਰਬਾਰ ਸਾਹਿਬ ਉਹਨੇ ਦੀਵਾਲੀ ਦੇਖੀ ਉਹਲੇ ਮਨਾਈ ਜਾ ਰਹੀ ਸੀਗੀ ਬੰਦੀ ਛੋੜ ਦੀ ਜਿਵੇਂ ਆਪਾਂ ਮਨਾਉਂਦੇ ਹਾਂ ਉਹ ਦੇਖ ਕੇ ਬੜਾ ਹੈਰਾਨ ਹੋਇਆ ਕਿ ਦੀਵਾਲੀ ਨੂੰ ਕਹਿੰਦਾ ਸਿੱਖਾਂ ਦੀ ਵੀ ਲੜੀਆਂ ਲਾ ਕੇ ਬੈਠੇ ਆ ਵੀ ਇਹਨਾਂ ਨੂੰ ਕਿੱਦਾਂ ਅਲੱਗ ਕੀਤਾ ਜਾਏ ਉਹਨੇ ਇਤਿਹਾਸ ਲਿਖਵਾਇਆ ਉਹਨਾਂ ਨੇ ਡਿਫਰੈਂਸਿਸ ਕ੍ਰੀਏਟ ਕੀਤੀਆਂ ਉਹਨਾਂ ਨੇ ਉਹਨੇ ਇੱਕ ਇਹਨਾਂ ਦੀ ਇੱਕ ਐਸੀ ਗਰੁੱਪ ਤਿਆਰ ਕਰਤਾ ਜਿਹੜਾ ਦਸ਼ਮ ਗ੍ਰੰਥ ਨੂੰ ਗ੍ਰੰਥ ਨੂੰ ਕੰਡੈਮ ਕਰਨਾ ਸ਼ੁਰੂ ਕਰਤਾ ਜੀ ਇਹਨਾਂ ਨੇ ਵੀ ਦਸ਼ਮ ਗ੍ਰੰਥ ਗੁਰੂ ਗੋਬਿੰਦ ਸਿੰਘ ਦਾ ਲਿਖਿਆ ਹੀ ਨਹੀਂ ਹੈ ਐਸੀਆਂ ਇਹਨਾਂ ਨੇ ਫੋਰਸਿਸ ਵਾਰਤੀਆਂ ਈਸਾਈਆਂ ਨੇ ਇਹ ਮਕਾਲਫ ਨੇ ਵਾੜੀਆਂ ਸੀਗੀਆਂ ਉਹਨਾਂ ਨੇ ਕਿਹਾ ਸੀਗਾ ਇੱਕ ਉਹਨੇ ਚੈਲੇਂਜ ਕੀਤਾ ਸੀਗਾ ਆਪਦੀ ਜਿਹੜੀ ਮੈਂ ਅੱਜ ਚੀਜ਼ ਬਣਾ ਕੇ ਜਾ ਰਿਹਾ ਇਹਦਾ ਕਹਿੰਦਾ 50 ਸਾਲ ਬਾਅਦ ਕਹਿੰਦਾ ਅਸਰ ਹੋਊਗਾ ਜਿਹੜੀ ਮੈਂ ਚੀਜ਼ਾਂ ਬਣਾ ਰਿਹਾ ਵੀ ਜਿਹੜੀ ਮੈਂ ਕ੍ਰੀਏਟ ਕਰਤੀਆਂ ਵੀ ਹਿੰਦੂਆਂ ਤੋਂ ਕਿੱਦਾਂ ਅੱਡ ਕਰਨਾ ਕਿਤਾਬਾਂ ਲਿਖਾਈਆਂ ਉਹਨੇ ਹਮ ਹਿੰਦੂ ਹੀ ਨਹੀਂ ਵੀ ਮੈਂ ਕਹਿੰਦਾ ਮਕਾਲਫ ਹਿੰਦੂ ਨਹੀਂ ਸੀ ਉਹ ਸਿੱਖ ਬਣ ਗਿਆ ਸੀਗਾ ਖਾਲਸਾ ਬਣ ਗਿਆ ਸੀ ਉਹਨੇ ਖਾਲਸਾ ਅੰਮ੍ਰਿਤ ਛਕ ਲਿਆ ਸੀਗਾ ਉਹਨੂੰ ਕਿਸੇ ਅਗਰ ਉਹਨੂੰ ਪੁੱਛੇਗਾ ਵੀ ਤੂੰ ਦੱਸ ਵੀ ਤੂੰ ਹਿੰਦੂ ਹੈ ਉਹ ਕਿੱਦਾਂ ਕਹਿ ਦੇਗਾ ਹਿੰਦੂ ਕਿਉਂਕਿ ਉਹ ਈਸਾਈ ਹੈ ਉਹ ਕਹੇਗਾ ਮੈਂ ਹਿੰਦੂ ਨਹੀਂ ਹਾਂ ਹਿੰਦੂ ਹੈ ਵੀ ਨਹੀਂ ਉਹ ਈਸਾਈ ਹੈ ਈਸਾਈ ਕਿੱਦਾਂ ਕਹਿ ਦੇਗਾ ਵੀ ਮੈਂ ਹਿੰਦੂ ਹਾਂ ਉਹਨੇ ਉਸੇ ਬੇਸ 'ਤੇ ਕਿਤਾਬਾਂ 'ਚ ਪਾਤੀ ਹੈ ਵੀ ਸਿੱਖ ਕਹਿ ਰਿਹਾ ਪਾ ਕੇ ਜਿਹੜਾ ਅੰਮ੍ਰਿਤ ਛਕੀ ਦੀ ਲਾ ਕੇ ਉਹ ਉਹ ਲੋਕਾਂ ਨੂੰ ਲੱਗਦਾ ਵੀ ਸਿੱਖ ਕਹਿ ਰਿਹਾ ਸਿੱਖ ਸਕੋਲਰ ਕਹਿ ਰਿਹਾ ਵੀ ਜਿਹੜਾ ਬੰਦਾ ਇੰਨਾ ਇਸ ਇਹ ਜਿਹੜੀ ਡਿਫਰੈਂਸਿਸ ਕ੍ਰੀਏਟ ਕੀਤੀਆਂ ਹਿੰਦੂ ਸਮਾਜ ਐਸਾ ਨਹੀਂ ਹੈ ਹਿੰਦੂ ਸਮਾਜ ਪੂਰੇ ਗੁਰੂਆਂ ਦੀ ਪੂਰੀ ਇੱਜ਼ਤ ਕਰਦਾ ਉਹਨਾਂ ਦੀ ਹਜੇ ਵੀ ਅਸੀਂ ਕਹਿੰਦੇ ਹਾਂ ਜਿੰਨਾ ਅਸੀਂ ਨਜ਼ਦੀਕ ਆਉਣ ਦੀ ਕੋਸ਼ਿਸ਼ ਕਰਦੇ ਹਾਂ ਉਨੀ ਈਵਨ ਤੁਹਾਡੀਆਂ ਅਨੰਦਪੁਰ ਸਾਹਿਬ ਮੈਂ ਉੱਥੇ ਦੇ ਭਾਈ ਮਨਜੀਤ ਸਿੰਘ ਸੀਗੇ ਮੈਂ ਉਹਨਾਂ ਨਾਲ ਜਾ ਕੇ ਗੱਲ ਕੀਤੀ ਉਹਨਾਂ ਨੇ ਸਾਫ ਹੀ ਕਿਹਾ ਕਹਿੰਦਾ ਨਹੀਂ ਜੀ ਅਸੀਂ ਤੁਹਾਡੇ ਨਾਲ ਕਹਿੰਦਾ ਅਧਿਕਾਰੀ ਨਹੀਂ ਸਰ ਦੱਸਦਾ ਕਹਿੰਦਾ ਈਸਾਈ ਦੇਸ਼ਾਂ ਜਾਂਦੇ ਹਾਂ ਜੇ ਸਾਨੂੰ ਕਹਿੰਦੇ ਅਸੀਂ ਤੁਹਾਡੇ ਨਾਲ ਸਾਥ ਦੇਣਾ ਸ਼ੁਰੂ ਕਰ ਸੰਤ ਕਹਿੰਦੇ ਉਹ ਤੰਗ ਕਰਿਆ ਕਰਨਗੇ ਪ੍ਰੋਫੈਸਰ ਮਨਜੀਤ ਸਿੰਘ ਇਹੋ ਜੀ ਗੱਲ ਕਦੀ ਨਹੀਂ ਕਹਿ ਸਕਦੇ ਮੇਰੇ ਨਾਲ ਮੈਂ ਔਨਦਰ ਕੋਰਟ ਗੱਲ ਕਰ ਰਿਹਾ ਔਨਦਰ ਕੋਰਟ ਮੇਰੇ ਨਾਲ ਗੱਲ ਹੋਈ ਉਹ ਵੀ ਅਨੰਦਪੁਰ ਸਾਹਿਬ ਦੇ ਉੱਥੇ ਜਿਹੜਾ ਆਫਿਸ ਆ ਉਹਦੇ ਵਿੱਚ ਬੈਠ ਕੇ ਗੱਲ ਹੋਈ ਹੈ ਜਿਹਲੇ ਸੀ 300 ਸਾਲਾਂ ਯਾਤਰਾ ਲੈ ਕੇ ਆ ਰਹੇ ਸੀ ਗੁਰੂ ਗੋਬਿੰਦ ਸਿੰਘ ਜੀ 300 ਸਾਲਾਂ ਮੈਨੂੰ ਉਹਨਾਂ ਨੇ ਸਿੰਘ ਸਾਹਿਬ ਜੀ ਨੇ ਸਾਰੀ ਗੱਲ ਦੱਸੀ ਸੀ ਉਹ ਇਹ ਗੱਲ ਕਹਿੰਦੇ ਕਿ ਜਦੋਂ ਤੁਸੀਂ ਆਪਣੀਆਂ ਹਿੰਦੂ ਰੋਹ ਰੀਤਾਂ ਦੇ ਨਾਲ ਖਾਲਸੇ ਦੀ ਸਿਰਜਣਾ ਦਿਵਸ ਨੂੰ ਮਨਾਉਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਸਿੰਘ ਸਾਹਿਬ ਇਹ ਗੱਲ ਨੂੰ ਤੁਹਾਨੂੰ ਕਿਵੇਂ ਇਜਾਜ਼ ਦੇ ਸਕਦੇ ਆ ਮੇਨ ਗੱਲ ਇਹ ਆ ਤੁਹਾਡੀ ਲੀਡਰਸ਼ਿਪ ਗਈ ਸੀ ਮੈਨੂੰ ਪਤਾ ਮੈਂ ਇਹ ਗੱਲ ਕਹਿਣੀ ਚਾਹੁੰਦਾ ਦੇਖੋ ਲੀਡਰਸ਼ਿਪ ਨਹੀਂ ਮੈਂ ਗਿਆ ਸੀਗਾ ਮੈਂ ਉਧਰ ਹੋ ਵੀ ਗਿਆ ਨੇ ਪਰ ਮੈਂ ਇੰਡੀਵਿਜੂਅਲੀ ਮਿਲਿਆ ਮਨਨ ਦੇਖੋ ਗੁਰੂ ਤੇਗ ਬਹਾਦਰ ਵਿਸ਼ਵ ਹਿੰਦੂ ਪਰਿਸ਼ਦ ਦੇ ਨਾਤੇ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ ਔਰ ਉਸ ਵਕਤ ਦਾ ਇਤਿਹਾਸ ਭਾਈ ਜੈਤਾ ਜੀ ਜਦੋਂ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਗੁਰੂ ਸਾਹਿਬ ਪਾਸ ਪਹੁੰਚੇ ਸੀਸ ਲੈ ਕੇ ਗੁਰੂ ਸਾਹਿਬ ਜੀ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਾਂ ਉਸ ਵੇਲੇ ਕਿ ਉਹਨਾਂ ਨੇ ਸਵਾਲ ਕੀਤਾ ਕਿ ਉੱਥੇ ਕਿਹੋ ਜਿਹੇ ਲੋਕ ਸਨ ਉਹ ਕਹਿੰਦੇ ਬਹੁਤ ਤਮਾਸ਼ਬੀਨ ਵੀ ਸਨ ਤੇ ਲੇਕਿਨ ਕੋਈ ਪਹਿਚਾਣ ਨਹੀਂ ਸੀ ਹੋ ਰਹੀ ਕਿ ਇਹਦੇ 'ਚ ਸਿੱਖ ਕਿਹੜਾ ਹੈ ਜਿਹੜਾ ਗੁਰੂ ਦਾ ਸਿੱਖ ਜਿਹੜਾ ਇਸ ਗੱਲ ਨੂੰ ਉੱਥੇ ਦੇਖ ਨਹੀਂ ਸੀ ਰਹੇ ਤਾਂ ਗੁਰੂ ਸਾਹਿਬ ਨੇ ਉਦੋਂ ਬਹੁਤ ਅੰਤਰ ਧਿਆਨ ਹੋ ਕੇ ਗੱਲ ਕਹੀ ਸੀ ਮੈਂ ਇਹੋ ਜਿਹੀ ਸਿਰਜਣਾ ਕਰਾਂਗਾ ਕਿ ਕਰੋੜਾਂ ਦੇ ਵਿੱਚ ਖੜਿਆ ਹੋਇਆ ਖਾਲਸਾ ਜਿਹੜਾ ਉਹ ਇੱਕ ਵੀ ਖੜਿਆ ਹੋਏਗਾ ਨਾ ਉਹ ਨਜ਼ਰ ਆਏਗਾ ਠੀਕ ਹੈ ਨਾ ਇਹ ਉਹ ਕੌਮ ਹੈ ਇਸ ਕਰਕੇ ਇਹ ਮੈਂ ਤੁਹਾਡੇ ਨਾਲ ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ
कि सिख कौम दे विच कुछ इस तरह के लोग हैगे ने जेडे अपने मुफाद लई अपने मुफाद लई उस समय समय अपना धर्म भी तब्दील करते हैं और राष्ट्रीय सिख संगत नाम देगी फिर असि यह भी कह सकते कि कला साडे च ही हैगे तैयारी तो बाकी लोग भी कर रहे ने देखो मैं एहो ही तां इन्हां नूं गल कह रहा कि सिख कौम किसे नाल लड़ना नहीं चाहती ये जिवें कहिंदे आ ना कि डायमंड कोई सोना है कोई डायमंड है कोई चांदी है कोई हीरा है कोई जवाहर आते गुरु पातशाह ने जिहड़ी सानू सिक्खी ते सरदारी बख्शी है उहदे ते जिथे असी आप माण करने प्राउड टू बी सिख उत्थे असी नाल दी नाल असी दूसरे धर्मां दा सत्कार करदे आ असी हर धर्म नू इज्जत दिंदे आ और जदों मार पई आ नवंबर 1984 सिख नसलकुशी दी जे असी हिंदू सां जे असी जिहड़ी इह गल भागवत कह रहा है ते फिर सानू क्यों मारिया गया उदो सिख नू वखरा पहचान के उहनू आइडेंटीफाई करके आ कड़ा पहने होया इहदे नां नाल सिंघ लगदा इहदे नां नाल कौर लगदा इहदा इह वेशभूषा जिहड़ी सिक्खी वाली है तो उहनू कढ के मारिया गया उत्थे नाल हिंदू सी किसी हिंदू नू क्यों नहीं मारिया किसी मुसलमान नू देखो इह जिहड़ियां गल्लां ने इह गल्लां भागवत होरी कहिंदे आ साडे नाल डिबेट करन उह लीडरशिप असीं ठीक है उह बहुत वड्डी अपने आप नू अज राज कर रहे ने पर ਸਾਡੇ ਵਿਦਵਾਨਾਂ ਨਾਲ ਬੈਠਣ ਵਿਦਵਾਨਾਂ ਨਾਲ ਬੈਠ ਕੇ ਆ ਜਿਹੜੀਆਂ ਗੱਲਾਂ ਉਹ ਕਰਦੇ ਨੇ ਵਿਦਵਾਨਾਂ ਨਾਲ ਬਾਹਰ ਪੈਣਾ ਭਾਈ ਕਿਰਪਾਲ ਸਿੰਘ ਜੀ ਨਾਲ ਬੈਠ ਜਾਣ ਮੈਂ ਦੱਸਦਾ ਗਿਆਨੀ ਹਰਪਾਲ ਸਿੰਘ ਜੀ ਨਾਲ ਬੈਠ ਜਾਣ ਤੁਹਾਡੀ ਗੱਲ ਤਾਂ ਮੈਂ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਨਾਲ ਜਿਹੜੇ ਸਾਡੇ ਵਿਦਵਾਨ ਪੁਰਸ਼ ਨੇ ਉਹਨਾਂ ਦੇ ਨਾਲ ਬੈਠ ਜਾਣ ਭਾਈ ਜਗਤਾਰ ਸਿੰਘ ਹਵਾਰਾ ਨਾਲ ਬੈਠ ਜਾਣ ਉਹ ਦੱਸ ਦੇਣਗੇ ਕਿ ਅਸੀਂ ਕਿਵੇਂ ਸਿੱਖ ਹਾਂ ਤੇ ਉਹ ਕਿਵੇਂ ਹਿੰਦੂ ਤੁਸੀਂ ਕਿਵੇਂ ਹਿੰਦੂ ਹੋ ਸੋ ਆਪਣੀ ਆਪਣੇ ਧਰਮ ਦਾ ਸਤਿਕਾਰ ਕਰਨਾ ਇਹ ਬੜਾ ਜ਼ਰੂਰੀ ਹੈ ਪਰ ਠੋਸਣਾ ਜੇ ਅਸੀਂ ਇਹ ਨਹੀਂ ਮੰਨੀ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਇਹ ਨਹੀਂ ਮੰਨੀ ਤੇ ਅਸੀਂ ਕਿਵੇਂ ਇਹ ਗੱਲ ਮੰਨ ਲਾਂਗੇ ਭਾਗਵਤ ਦੀ ਜਾਂ ਉਹ ਚੈਲੰਜ ਦੇਣਾ ਇਹਨਾਂ ਨੂੰ ਦੇਣ ਇਹਨਾਂ ਦੀ ਬੜੇ ਦੇਸ਼ ਨੇ ਇਹ ਆਪੇ ਤੁਹਾਨੂੰ ਆਪਣੇ ਜਵਾਬ ਦੇਣਗੇ ਪਰ ਸਾਡੇ ਨਾਲ ਪੰਗਾ ਨਾ ਲਓ ਸਾਡੇ ਨਾਲ ਪੰਗਾ ਨਾ ਲਓ ਤੁਸੀਂ ਇਹਦੇ ਨਾਲ ਜੋ ਕਰਨਾ ਕਰੋ ਦੋ ਮਿੰਟ ਪੀਰ ਮੁੰਬਈ ਦੋ ਮਿੰਟ ਮੈਂ ਗੱਲ ਕਰਦਾ ਇੱਕ ਜਿਹੜੀ ਇਹਨੇ ਗੱਲ ਕੀਤੀ 1984 ਦੇ ਦੰਗਿਆਂ ਦੀ ਗੱਲ ਕੀਤੀ ਦੰਗੇ ਨਹੀਂ ਨਸਲ ਅਸਲ ਕੁਝ ਨਹੀਂ ਨਰਸਾਰ ਸੀਗਾ ਦੰਗੇ ਨਹੀਂ ਕਿਹਾ ਜਾ ਸਕਦੇ ਕਿਉਂਕਿ ਦੰਗੇ ਕੀਤੇ ਹੀ ਨਹੀਂ ਕਿਸੇ ਨੇ ਉਹਦੀ ਨਾ ਮੈਂ ਤੁਹਾਨੂੰ ਥੋੜ੍ਹੀ ਜਿਹੀ ਗੱਲ ਦੱਸ ਦਿੰਦਾ ਮਹਾਤਮਾ ਗਾਂਧੀ ਜਿਸਲੇ ਇਹਨਾਂ ਦਾ ਮਰਡਰ ਹੋਇਆ ਮਹਾਤਮਾ ਗਾਂਧੀ ਦਾ ਨੱਥੂ ਰਾਮ ਗੋਡਸੇ ਦਾ ਨਾਮ ਆਇਆ ਵੀ ਨੱਥੂ ਰਾਮ ਗੋਡਸੇ ਨੇ ਮਹਾਤਮਾ ਗਾਂਧੀ ਨੂੰ ਮਾਰਿਆ ਨੱਥੂ ਰਾਮ ਗੋਡਸੇ ਜਿਹੜੇ ਸੀਗੇ ਬ੍ਰਾਹਮਣ ਸੀਗੇ ਤੁਹਾਨੂੰ ਮੇਰੇ ਖਿਆਲ ਤੁਸੀਂ ਹੁਣ ਇਤਿਹਾਸ ਕੱਢ ਕੇ ਦੇਖ ਲਓ ਤੁਹਾਨੂੰ ਲੁਕੋਇਆ ਗਿਆ ਤੁਹਾਨੂੰ ਦੱਸਿਆ ਨਹੀਂ ਗਿਆ ਉੱਥੇ ਘੱਟ ਤੋਂ ਘੱਟ 25-30,000 ਬ੍ਰਾਹਮਣਾਂ ਨੂੰ ਕਾਂਗਰਸੀਆਂ ਨੇ ਜਿਹੜੀ ਗੱਲ ਕਰਦੇ ਨੇ ਵੀ ਹਿੰਦੂ ਸੀਗੇ ਹਿੰਦੂ ਨਹੀਂ ਸੀ ਕਾਂਗਰਸੀ ਸੀ ਮੈਂ ਥੋੜ੍ਹੀ ਬੈਕਗਰਾਊਂਡ ਤਾਂ ਤੁਹਾਨੂੰ ਦੱਸਦਾ ਵੀ ਕਾਂਗਰਸੀ ਕਿੱਦਾਂ ਹਿੰਦੂਆਂ ਨੂੰ ਵੀ ਕਿੱਦਾਂ ਮਾਰ ਦਿੰਦੇ ਆ ਬ੍ਰਾਹਮਣ ਨੂੰ ਕਿੱਦਾਂ ਮਾਰ ਦਿੰਦੇ ਆ ਇਹ ਹਿੰਦੂ ਨਹੀਂ ਹੈ ਇਹ ਕਾਂਗਰਸੀ ਹੈ ਬਾਕੀ ਕਾਂਗਰਸ ਮਾਰੋ ਤੁਸੀਂ ਅਸੀਂ ਤੁਹਾਡੇ ਨਾਲ ਆ ਕਾਂਗਰਸ ਨੂੰ ਮਾਰੋ ਦੂਜਿਆਂ ਨੂੰ ਮਾਰੋ ਨੰਬਰ ਮਾਰਨੇ ਸਰੀਰਕ ਦੌਰ ਨੇ ਜਿਸਲੇ ਦੌਰ ਨੇ ਅਸੀਂ ਉਹਨਾਂ ਨੂੰ ਇੱਕ ਨੇ ਜਿਸਲੇ ਪੋਲੀਟੀਕਲ ਦੌਰ ਦੇ ਉੱਤੇ ਗਾਂਧੀ ਪਰਿਵਾਰ ਉਦੋਂ ਦਾ ਮਰ ਗਿਆ ਉਦੋਂ ਦਾ ਫਿਜ਼ੀਕਲੀ ਮਰਨਾ ਕੋਈ ਨਹੀਂ ਗੱਲ ਹੁੰਦਾ ਆਤਮਕ ਮੌਤੇ ਜਦੋਂ ਬੰਦਾ ਮਰ ਜਾਂਦਾ ਗੰਦੀ ਸਾਜ਼ਿਸ਼ ਰਚੀ ਕਿ ਅਸੀਂ ਸਿੱਖਾਂ ਨੂੰ ਜਿਹੜੇ ਤੁਸੀਂ ਕਾਂਗਰਸ ਗਾਂਧੀ ਨੇ ਸਿਖਾਇਆ ਸੀ ਨਾ ਵੀ ਇਹ ਹਿੰਦੂ ਹੈ ਇਹ ਹਿੰਦੂ ਨਹੀਂ ਸੀਗੇ ਔਰ ਰਜੀਵ ਗਾਂਧੀ ਨੇ ਕਿਹਾ ਬੜਾ ਗਲਤ ਕਰਤਾ ਧਰਤੀ ਹਿਲਦੀ ਹੈ ਜਿਹੜੇ ਜਿਹੜੇ ਨੇ ਵੀ ਇਸ ਦੇ ਵਿੱਚ ਸਾਡੇ ਨਾਲ ਜਿਆਤੀ ਕੀਤੀ ਜਾਂ ਕੁਦਰਤ ਨੇ ਮਾਰ ਦਿੱਤਾ ਜਾਂ ਸਿੱਖ ਇਤਿਹਾਸ ਦਾ ਜੋ ਇੱਕ ਆਪਣਾ ਸਬਕ ਹੁੰਦਾ ਉਹ ਸਾਰਿਆਂ ਨੂੰ ਮਿਲਿਆ ਸਮੇਂ ਬਿਲਕੁਲ ਬਿਲਕੁਲ ਵਿਜੇ ਜੀ ਕੁਝ ਕਹਿਣਾ ਨਹੀਂ ਮੈਂ ਦੱਸਦਾ ਸੀ ਇਹਨਾਂ ਨੂੰ ਵੀ ਜਿਹੜੇ ਇੰਦਰਾ ਗਾਂਧੀ ਦਾ ਹੋਇਆ ਮਰਡਰ ਹੋਇਆ ਇਹਨਾਂ ਨੇ ਬਿਲਕੁਲ ਜਿਸ ਤਰ੍ਹਾਂ ਮਹਾਤਮਾ ਗਾਂਧੀ ਦੇ ਨਾਥੂ ਰਾਮ ਗੋਡਸੇ ਦੇ ਬ੍ਰਾਹਮਣ ਦੀ ਉੱਥੇ ਪੂਰੇ ਮਹਾਰਾਸ਼ਟਰ 'ਚ ਪ੍ਰਾਪਰਟੀ ਜਲਾਤੀ ਅੱਗਾਂ ਲਗਾ ਕੇ ਔਰਤਾਂ ਨਾਲ ਜਿਹੜਾ ਇਹਨਾਂ ਨੇ ਸਲੂਕ ਕੀਤਾ ਇਹ ਨਾਮ ਇਹਨਾਂ ਦੇ ਹਿੰਦੂ ਹੈ ਕੋਈ ਛਿੰਦੇ ਹੈ ਤੇ ਕੋਈ ਕਿਹੜਾ ਪਰ ਇਹ ਹਿੰਦੂ ਨਹੀਂ ਹੈ ਪਰ ਭਾਈ ਸਾਹਿਬ ਵੀ ਤੋਂ ਕਹਿ ਰਹੇ ਨੇ 130 ਕਰੋੜ ਹੀ ਹਿੰਦੂ ਨੇ ਹੈ ਹੀ 130 ਕਰੋੜ ਜੋ ਸਾਰੇ ਹਿੰਦੂ ਹੈ ਅਸੀਂ ਨਾ ਯਾਦ ਤੁਸੀਂ ਡਿਫਰੈਂਟ ਕਰ ਰਹੇ ਹੋ ਉਹਨੂੰ ਤੁਸੀਂ ਉਹਨੂੰ ਕਹਿ ਰਹੇ ਹੋ ਕਾਂਗਰਸੀ ਹੈ ਨਾ ਨਾ ਅਸੀਂ ਇਹਨੂੰ ਯਾਦ ਕਰਾ ਰਹੇ ਹਾਂ ਅਗਰ ਤੁਸੀਂ ਇਸ ਪਾਸੇ ਚੱਲਦੇ ਹੋ ਆਪਣੇ ਉਹਨੂੰ ਭਰਾ ਮੰਨਦੇ ਹੋ ਤੁਸੀਂ ਇਹ ਦੇਸ਼ ਪ੍ਰਤੀ ਨਫ਼ਰਤ ਵਾਲੀ ਗੱਲ ਹੀ ਨਹੀਂ ਕਰੋਗੇ ਦੇਸ਼ ਦੇ ਬਾਰੇ ਦੇਸ਼ ਦੇ ਬਾਰੇ ਨਫ਼ਰਤ ਕਰ ਤੋ ਬਾਗਬਾਜੀ ਕਰ ਰਹੇ ਔਰ ਸਾਦਿਕ ਸਾਹਿਬ ਸਾਦਿਕ ਸਾਹਿਬ ਇੱਕ ਮਿੰਟ ਮੈਂ ਬੋਲੇ ਤੁਹਾਡੇ ਦੇਖੋ ਜੀ ਕਾਂਗਰਸ ਨੇ ਜੋ ਹੈ ਦੋ ਦੋ ਪ੍ਰਧਾਨ ਮੰਤਰੀ ਸ਼ਹੀਦ ਹੋ ਗਏ ਹਮ ਇਹ ਕਹਿੰਗੇ ਦੋ ਦੋ ਨਹੀਂ ਸ਼ਹੀਦ ਹੋ ਗਏ ਇੱਕ ਮਿੰਟ ਮੈਂ ਆਪਣੀ ਗੱਲ ਕਰ ਰਿਹਾ ਪਰ ਸੁਣ ਮੈਂ ਆਪਣੀ ਗੱਲ ਕਰ ਰਿਹਾ ਸ਼ਹੀਦ ਹੋ ਗਏ ਅਗਰ ਉਹ ਸ਼ਹੀਦ ਹੋ ਗਏ ਅਗਰ ਕਾਂਗਰਸ ਨੇ ਕਹੀਂ ਵੀ ਜਗ੍ਹਾ ਤਾਂ ਹਮ ਹਾਰ ਵੀ ਗਏ ਹਮ ਸਭ ਕੁਛ ਹੋ ਗਿਆ ਸਭ ਕੁਛ ਪਬਲਿਕ ਨੇ ਹਮੇ ਇੱਕ ਪਾਸਾ ਕੀਆ
अब इनको मेजोरिटी मिल गई, अब इनको मेजोरिटी मिल गई, अब इनको मेजोरिटी मिल गई, 303 सीटें मिल गई, 450 सीटें सब अलग इसके साथ है। ये कहते जो मर्जी हम करें, ये थाम भी नहीं रहना, बैकफुट पे तुम आ रहे हो, बैकफुट तो पहुंच रहे हो। जो मोहन भागवत का बयान है समझी भाई, यही लेके आपको बैठेगा, देश को टुकड़े मत करो, देश एक गुलदस्ता है, इसको ना लेके चलो, सिख ईसाई सब मिल में भाई, मोहन भागवत समझे भाई, ये तोड़ देगा देश को, ये बयान समझे नहीं, आप थूक दोगे, समझे नहीं बात, समझे नहीं भाई, समझे नहीं आपने तो मुखालफत करनी है, करनी है, वो तो कट्टरपंथी है, वो तो कट्टरपंथी बयान कर रहा है, सब हिंदू हैं, कैसे होगा सारे, आप कैसे बनेंगे, आप नफरत करते हैं हिंदुओं से, नफरत नहीं, हम नहीं करते, नफरत करते हम नहीं करते, नफरत नहीं करते, नफरत करते हो आप, बिल्कुल नहीं करते, नफरत करवाते हैं, बिल्कुल नहीं करते, आप कुरान को मानते नहीं हो, बिल्कुल कुरान को मानते हैं, कुरान के अंदर आयतों के अंदर लिखा हुआ है, इसका मतलब आप कुरान को मानते नहीं हो, क्या कुरान को, आप इन्होंने कहा जी भाई साहब पहले सुनो, एक मिनट, एक मैं अपनी गल करा, जगन्नाथ कौशल लाल मनीष था, ग्रैंड मार्केट के अंदर जोत परचन मैंने किया, जोत परचन मैंने किया, जगराता कराया, जगराता सब धर्मों को हम मान रहे हैं, सेक्टर में जगराता कराया, वो सारे लोगों ने मिलकर कराया, ये नहीं है कम्युनिटी की बात है, देखो सुनने आए आपके यहाँ पे कम्युनिटी के विचार के अंदर क्या लिखा, आयतें क्या करती हैं, देखो ये अगर कहते हैं, अगर आप कहते भी आयतें नहीं है तो मैं आपको लेके दिखाऊंगा, आप सुनो, मैं ले आऊंगा, आप उनको झूठ कह रहे हैं, हम किसी आलिम को, आलिम को जो कुरान को हाफिज कहते हैं, हम कुरान जबानी वो जानने हो, उनके साथ बहस करो, मुझे गीता के बारे में कोई पता है नहीं, आयतें हैं नहीं ऐसी, पहले सुनो, मुझे गीता के बारे में कोई पता है ही नहीं, मैं क्यों उसको गलत बात, बिल्कुल नहीं लिखा, कहीं नहीं लिखा, चलो मैं अखीर लेकर मिटने ला, सादिक साहब आप अपना घर का पता बता दो, मैं आपको घर में ले आऊंगा, सादिक साहब किवें वेख्या जाए इस बयान, बयान में ये देखा, देश को बीजेपी वाले तोड़ना चाहते, देश को खत्म करना चाहते, टुकड़े करना चाहते, ये लास्ट मेरा, देखो इस तरह की बयानबाजी का कोई फायदा नहीं गा, कोई फायदा ते अपने अपने धर्म दे विच हर एक नूं परपक्क होना चाहिदा, ते ये देखो ये जिहड़ी गल ये कह रहे हैं ना, मैं इन्हां नूं वार वार कहांगा कि अज शहीदी पंदरवाड़ा चल रहा है, इस समय दरम्यान मुसलमान आगूआं नूं कट्ठे हो के अपने ओ लोग उन्हां नालों अपना तोड़ विछोड़ा करना चाहिए, फतेहगढ़ साहब जाके जिहड़ी गल करन दी लोड़ है, मोल भी है जो कुरान लैके जाण वी साडे कोल गलती हो गई, ठीक है बार दो जी अखी लग बैठे, नहीं मैं देखो मोहन भागवत जी ने कोई माड़ी गल नहीं कही, कोई गलत गल नहीं कही, उन्हें ये भी कहा भी जड़ा अपनी धर्म पंथ जिस तरह भी वो अपनी पूजा पद्धति कर रहा है, हिंदू है वो, नहीं वो अपनी करदा करदा रहे, पर वो हिंदू है, पर करदा रहे, पर वो हिंदू है, हां वो हिंदू होएगा क्योंकि पूजा पद्धति, तुम हिंदू राष्ट्र बनाने की गल कर रहे हो, पूजा पद्धति अलग की, हिंदू राष्ट्र बनाने की गल कर रहे हो, नहीं हिंदू राष्ट्र की गल नहीं है, हिंदू राष्ट्र वाली देखो जे हिंदू राष्ट्र बनता भी तो बुरी गल नहीं है, जे असी दूसरे धर्म मंदिर बनाए, लेकिन अज गुरुद्वार ढाना और जिहड़ियां गलत गल्लां ने मोहम्मद साहब भारद्वाज जी सादिक साहब बस मुसलमान को मिटाना है, सवाल वड्डा कि इस बयान के सियासी मायने आखिरकार की लाए जान, समझ आंदा, इजाजत दियो, धन्यवाद, सत श्री अकाल।